कलोक दया करणं दुख हरणं पुत्रणं नाम कीर्तनः दयाल पुरुष भगवानः नानक लिप्त नामाया दया करणं दुख हरणं पुत्रणं नाम कीर्तनः दयाल पुरुष भगवानः नानक लिप्त नामाया पाहे बलंदड़ी बोझ गई रखंदड़ो प्रभया जिन उपाय मेदनी नानक सो प्रभ जा पौड़ी जा प्रभ भय दयाल ना व्याप माया कूट आगा गए नास हर एक त्याया निर्मल भय शरीर जान धुरी नाया मन तन भय संतोख पूर्ण प्रभ पाया तरे कुटुंब संग लोग उल सवाया मन तन भय संतोख पूर्ण प्रभ पाया तरे कुटुंब संग लोग उल सवाया वाहिगुरु जी का खालसा वाहिगुरु जी की फतह। ओंकार सतनाम करता पुरख निरभो निरवैर अकाल मूरत अजोने सैभं गुरु प्रसाद हे प्राणनाथ गोविंदे कृपा निधान जगत गुरु हे संसार ताप हरणे करुणा में सब दुख हरो हे शरण जो दयाल दीनानाथ माया करो शरीर स्वस्थ खीण समय सिमरंत नानक राम दामोदर माधवे वाहिगुरु जी का खालसा वाहिगुरु जी की फतेह। गुरु रूप साध संग जीओ जैतसरी दी वार दा ये महावाक इस दे विच दो रूप धन गुरु अर्जन देव जी महाराज बयान कर रहे ने एक परमात्मा दा एक माया दा। इन्हां दोहां दी व्याख्या है माया ते परमात्मा या इंज कह लो धर्म कथा धार्मिक मंदरां दे परमात्मा तो बाद अगर किसे दी व्याख्या होवेगी तो माया ही है। क्यों? माया उस प्रभु दी छाया है
महामाई ताकी है छाया। तो छाया दी भी गल होवेगी, जिस दी छाया है फिर उस दी भी गल। तो माया दा रूप भी वर्णन किया है, प्रभु दी गल भी आती है। अकाल पुरख ने सानू ये पंज ज्ञान इंद्रे दिते हैं और इन्हां इंद्रियां दा अपना रस भी है। अगर माया रस नहीं है तो मनुख इस दे पिछे भज दौड़ नहीं कर सकता। रस है पर इंद्रियां दा रस है और प्रत्यक्ष रस है। परमात्मा है जो इंद्रियां दा रस नहीं है, कोई इंद्रियां दा रस नहीं है। उन्हों आत्म रस कहिंदे ने, परमात्म रस कहिंदे ने, या इंज कह लो जो रस है वो परमात्मा है, जो आनंद है वो परमात्मा है, जो खेड़ा है वो परमात्मा है, जो सदीवी आनंद है, जो महान स्वप्न है वो परमात्मा ही है। तो मनुख जगत विच जी सकदा है इन्हां दोहां दे प्रभाव हेठ, पर दोहां दा कट्ठा प्रभाव नहीं पएगा। इन्हां दोहां दे चों किसे एक दे प्रभाव हेठ जी सकदा, पर ऐसा ते है नहीं कि मनुख प्रभाव विच नहीं जी रहा। सारा संसार जी रहा है या माया दे प्रभाव विच या परमात्मा दे प्रभाव विच। इंज कह लईए, चलो गिणती मात्र 99% माया दे प्रभाव हेठ जीवदे ने, किधरे 1 वो परमात्मा दे प्रभाव विच जीवदे। मनुख की कोई ऐसी सुभाविक रुचि है कि भीड़ तो प्रभावित है, तो भीड़ ते माया दे जगत विच है, परमात्मा दे जगत विच नहीं है। भीड़ सारी माया दे आले दुआले है। हुण दूसरा मैं अर्ज करा, परमात्मा दे अनेकां रूप ने, अनेक रूप तेरे नारायणा। तो माया दे भी अनेकां रूप ने, एक रूप नहीं है। जब परमात्मा दे अनेकां रूप ने तो फिर अनेकां रूपां दी छाया भी होवेगी। इसनों इस तरह लेना, छाया भी होवेगी। तो छाया दे भी कई रूप ने, माया दे भी कई रूप ने और परमात्मा दे भी कई रूप ने। अनेक रूप तेरे नारायण। परमात्मा दा जगत ते माया दा जगत, एक नूं कहिंदे ने तृष्णा दा जगत, एक नूं कहिंदे ने संतुष्टि संतोख दा जगत। एक संसार ओ जो मनुख दी तृष्णा ते खड़ा और सारा प्रभाव तृष्णा करके। एक संतुष्टि दा जगत, सारा प्रभाव जो है संतुष्टि विच। जो मैं व्याख्या कर रहे हैं इस वक्त, इस शब्द नूं आधार बना के जो सतगुरां ने अज दा हुक्म बख्शिश कीता, इहदे च महाराज कहिंदे ने फिर माया दुख रूप है। इस तरह प्रमाण कर रहे हैं शब्द दा सार भूमिका दे रूप विच मैं थोड़े सामने रख रहा हूँ। माया अनेकां रूप रखती है और अनेकां तरह दा दुख है, दुख है। परमात्मा अनेकां रूप रखता है और अनेकां तरह दा आनंद है, रस है। माया दे दुख दी कोई सीमा नहीं है, परमात्मा दे आनंद की भी कोई सीमा नहीं। फिर इस तरह प्राचीन ऋषि कहते हैं परमात्मा जो है सत है,
माया जो है मिथ है, मिथ है, असत है। मैं फिर दोहरावा, अनेकां ही रूप ने माया दे, अनेकां ही रूप ने परमात्मा दे। जे परमात्मा सत है तो माया मिथ है, असत है। जे परमात्मा आनंद है तो माया दुख है, क्योंकि माया उस असीम दी माया है, उदी छाया है। ये छाया भी असीम है, परमात्मा दे आनंद दी कोई सीमा नहीं, माया दे दुख दी भी कोई सीमा नहीं। अनंत दुख और असीम दुख, जद असीम दुख ने फिर भी जगत ते इसे विच जीवदा, इसे विच जीवदा। उहदा एक कारण माया उपर उपर सुख भास दी है, जिन्हों मृग तृष्णा करके भी कहा है। ये एक रूप भी माया का बयान किया है, मृग तृष्णा। धुप दे रेत चमकती पई है, दोपहर का वक्त है, मरुथल सहरा हिरन प्यासा है। उदी प्यास उदी अखां नूं धोखा दे देंदी है, चमकदी होई रेत उन्हों पानी दिखाई देंदी, पानी दिखाई देंदी। प्यास करके चमकदी होई रेत यथार्थ रेत नहीं दिखाई देंदी, पानी दिखाई देंदी। दौड़दा ए हिरन कोल पहुँचदा है कि रेत है, पर जितने चिर तक रेत रेत दिखाई देवे इतने चिर तक होर दूर चमकदी हुई रेत पानी दिसन लग पैंदी। एक रेत ते रेत हो गई, दूजे सामने रेत दा टिब्बा सूरज दियां किरणां नाल चमक रहा है, पानी दिखाई दे रहा है, और उस दे जो चमक सूरज दी है। मैं फिर अर्ज करां, माया छाया है, छाया परमात्मा दी है। महामाई तां की है छाया, उहदी छाया है। असीम है परमात्मा, ये छाया भी असीम है। फिर हिरन दौड़दा है, जैसे कोल पहुँचदा है रेत, माया दूरों चमकदी दिखाई देंदी है, दूरों प्रभावित करती है। पंजाबी मुहावरा, दूर दे डोल सुआमणे। जैसे कोई माया दे निकट पहुँचता है, कौन पहुँचता है जो माया नूं गहराई नाल देखता है। मनुख माया तो प्रभावित ते होंदे ने हैं, ते हिरन दी सारी दौड़ भी उस चमकदी हुई रेत दी तरफ है, पर गहराई नाल हिरन नहीं देखता। पिछली रेत मैं छोड़ आया क्योंकि रेत सी, ते हुण इह जिहड़ा पानी दिखाई दे रहा किधरे रेत ही ना होवे। पर उसकी प्यास कल्पना नूं इतना प्रगाढ़ कर देंदी है, फिर चमकदी हुई रेत पानी दिखाई देंदी। मनुख इस तरह की कल्पना करता है, यह चीज़ मैनू मिल जाए बस मैं महान आनंदित हो जावांगा, सुखी हो जावांगा। अज तक का अनुभव यह कहिंदा मिल गई, वो चीज़ भी मिल गई, वो वस्तु भी मिल गई। वस्तु तो मिल गई, आनंद ना मिले। वस्तु तो मिल गई, सुख ना मिले। एक चंगा वधिया ते वड्डा कारोबार मिल जाए मैं सुखी हो जावांगा, मिल गया। बड़ा मसरूफ है अपने काम कार विच, बड़ा नफा है, कारोबार ते मिल गया, सुख नहीं मिले। कोल जाके पता चलता है रेत है, मिल के ही पता चलता है कुछ भी नहीं, कुछ भी नहीं। जिन्ने चिर तक नहीं मिलिया उतने चिर तक ही महान है।
मिल के पता चलता है कुछ भी नहीं, कुछ भी नहीं। जिस चीज़ नू असी महान मने होया तो इसका इतना मतलब है अजे हथां च नहीं है, अजे कोल नहीं है। बस ये एक पक्का प्रमाण है और बड़ी प्रबल सच्चाई है। अजे कोल नहीं है, कोल होंदी ते छुटकारा हो जाना सी, क्यों रेत दिखाई दे जानी सी। वस्तु मिल गई है, सुख नहीं मिले। एक बेऔलादा मनुख ऐसी कल्पना करता है एक बच्चा मिल जाए मैं बड़ा सुखी हो जाऊंगा, जबकि देखता नहीं जिन्हां दे चार चार ने सुखी ते वह भी कोई नहीं। एक पुत्र मिल जाए मैं आनंदित हो जावांगा, मैं महान सुखी हो जावांगा। ये उसकी कल्पना है। मिल गया पुत्र, पुत्र मिले है, सुख दी ते कोई गल कोई कता ही नहीं। इनू धार्मिक विद्वान इंज कहिंदे ने मिल के पता चलता है कुछ भी नहीं, कुछ भी नहीं है। जिन्हें चिर तक मन ने मनिया है कुछ, है कुछ, इसका मतलब अजे मिलया नहीं, अजे प्राप्त नहीं होया, अजे मुट्ठी च नहीं है, अजे कोल नहीं है। मिल के ही पता चलता है कुछ नहीं है, कुछ नहीं है, कुछ नहीं है। हुण होर रूप बयान करा, चूंकि मैं पहले अर्ज कर चुके हाँ, अनेक रूप तेरे नारायणा, बहुपक्षी व्याख्या है परमात्मा दी, बहुपक्षी व्याख्या है माया दी। फिर माया नूं कहिंदे ने है शायद नहीं है, दोवें रूप जुड़दे ने, है शायद नहीं है। क्यों? जो है वो नहीं हो जाता है और जो नहीं है हो जाता है। इसनों इस तरह बयान करते हैं, अखां खुलियां हुई ने, परिवार है, संसार है, रुतबा है, अहुदा है, माण है, मर्यादा है, बड़ा अडंबर है, फिर सौंग है, फिर नींद आ गई। नींद विच ये संसार ते सारा खत्म हो गया। इस वास्ते मौत नो जो है, नींद नो भी मौत नाल तशबीह देंदे ने, संबंध तोड़ के रख देंदी है। परिवार नाल कोई नाम धाम याद नहीं रहिंदा, नींद दे कोई घर ठिकाने दा पता नहीं। ये संसार जिस विच असी जीवदे आं, नींद संबंध तोड़ देंदी है। इस वास्ते कहिंदे ने नींद वक्ती मौत है, वक्ती मौत अस्थाई नींद है। नींद दे कुछ घंटियां लई संबंध टुटदा है, जिहड़ा जगत है मौत दे हमेशा लई टुट जांदा, हमेशा लई टुट जांदा। नींद दे एक आसा बजी हुई है, इस वास्ते चोट नहीं लगती, दुख नहीं लगता। ठीक है, संबंध टुटेगा, जागांगे, जुड़ जाएगा। मौत दे रोना धोना इस वास्ते है, टूट गया संबंध तो टूट गया रिश्ता तो टूट गया, चला गया जगत तो चला गया। नींद वक्ती मौत है, मौत अस्थाई नींद है, अस्थाई नींद है। इस वास्ते स्याणे नींद नो भी मौत नाल संबंध देंदे ने। नींद भी संबंध तोड़ देंदी है, मौत भी संबंध तोड़ देंदी है। जो है नहीं हो जाता, अखां खुलियां ने, जो है अखां बंद हो गई, नींद आ गई, नहीं है, नहीं है, नहीं है। सुपने का जगत शुरू हो जाता है, नींद अपने नाल सुपनों नूं लियांदी है। सारी रात सुपने चलते हैं, जिहड़े जिहड़े सुपने सुख भरे सुपने आउंदे ने, जैसे सुपने च कोई राजा बन गया, सुपने च किधरे बहुता धन मिल गया, सुपने विच किधरे महान प्रभुता मिल गई है, तो सुपने विच उसने अपना असर बहुत गहरा जमाया है। ऐसा सुपना हो सकता है सवेरे जाग के याद रहे,
ਫਿਰ ਸੁਪਨੇ ਵਿੱਚ ਦੁਖਤ ਸੁਪਨਾ ਆਇਆ, ਦੁੱਖ ਭਰਿਆ, ਭਯੰਕਰ ਦੁੱਖ ਭਰਿਆ, ਬਹੁਤ ਗਹਿਰਾ ਦੁੱਖ, ਅਤੇ ਸੀਮਾ ਤੋਂ ਵਧਿਆ ਹੋਇਆ ਸੁਪਨੇ ਦਾ ਦੁੱਖ ਮਨੁੱਖ ਦੀ ਅੱਖਾਂ ਖੋਲ੍ਹ ਦਿੰਦਾ, ਅੱਖਾਂ ਖੋਲ੍ਹ ਦਿੰਦਾ, ਨੀਂਦ ਤੋੜ ਦਿੰਦਾ। ਗਹਿਰਾਈ ਨਾਲ ਇਸ ਨੁਕਤੇ ਨੂੰ ਲੈਣਾ, ਇੱਕ ਇੱਕ ਨੁਕਤਾ ਜੀਵਨ ਵਿੱਚ ਕੰਮ ਆਏਗਾ। ਬਹੁਤ ਭਿਅੰਕਰ ਅਤੇ ਡਰਾਵਣਾ ਸੁਪਨਾ ਸੀ, ਦੁੱਖ ਭਰਾ ਸੁਪਨਾ ਸੀ, ਨੀਂਦ ਟੁੱਟ ਗਈ, ਟੁੱਟ ਗਈ, ਅੱਖਾਂ ਉਸਨੇ ਖੋਲ੍ਹ ਦਿੱਤੀਆਂ। ਇਹ ਸੁਪਨਾ ਯਾਦ ਰਹਿੰਦਾ ਹੈ, ਕਿਉਂਕਿ ਦੁੱਖ ਭਰਾ ਸੀ, ਆਪਣੀ ਛਾਪ ਛੋੜ ਜਾਂਦਾ ਹੈ, ਦੁੱਖ ਭਰਾ ਸੀ, ਅਸਰ ਅੰਦਾਜ਼ ਹੋ ਜਾਂਦਾ ਹੈ, ਪਰ ਦੁਖਤ ਸੁਪਨੇ ਨੇ ਅੱਖ ਖੋਲ੍ਹ ਦਿੱਤੀ। ਮਨੋਵਿਗਿਆਨਕ ਜੋ ਸੁਪਨਿਆਂ ਦਾ ਅਧਿਐਨ ਕਰਦੇ ਨੇ, ਸੁੱਖ ਭਰਾ ਸੁਪਨਾ ਮਨੁੱਖ ਦੇ ਪ੍ਰਾਣਾਂ ਦੀ ਇੱਕ ਨਿੱਕੀ ਜਿਹੀ ਇੱਛਾ, ਇਹ ਚੱਲਦਾ ਹੀ ਰਹੇ, ਚੱਲਦਾ ਰਹੇ, ਚੱਲਦਾ ਰਹੇ। ਕਈ ਦਫ਼ਾ ਸੁੱਖ ਭਰਾ ਸੁਪਨਾ ਲੰਬਾ ਚੱਲਦਾ, ਦੁੱਖ ਭਰਾ ਸੁਪਨਾ ਲੰਬਾ ਨਹੀਂ ਚੱਲਦਾ। ਕਿਉਂ? ਜੈਸੇ ਦੁੱਖ ਸੁਪਨੇ 'ਚ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ, ਅੱਖ ਖੁੱਲ ਜਾਏਗੀ। ਦੁੱਖ ਐਸਾ ਆਘਾਤ ਪਹੁੰਚਾਉਂਦਾ, ਐਸੀ ਚੋਟ ਕਰਦਾ, ਅੱਖ ਖੁੱਲ੍ਹ ਜਾਂਦੀ ਹੈ। ਹੁਣ ਧਿਆਨ ਨਾਲ ਸੁਣਨਾ, ਇਹ ਜੋ ਸਰੀਰਕ ਨੀਂਦ ਹੈ, ਦੁੱਖ ਭਰਾ ਸੁਪਨਾ ਅੱਖਾਂ ਖੋਲ੍ਹ ਦਿੰਦਾ, ਅਤੇ ਅੱਖਾਂ ਖੁੱਲ੍ਹ ਗਈਆਂ ਨੇ। ਹੁਣ ਖੁੱਲ੍ਹੀ ਹੋਈ ਅੱਖ ਦੇ 'ਚ ਪੂਰੀ ਦੁੱਖ ਦੀ ਚੋਟ ਅੱਖਾਂ ਨੂੰ ਪੂਰਾ ਖੋਲ੍ਹ ਦਿੰਦੀ ਹੈ। ਇਸ ਵਾਸਤੇ ਮੈਂ ਫਿਰ ਦੁਹਰਾਵਾਂ, ਪਰਮਾਤਮਾ ਦੇ ਗਿਆਨ ਕਰਕੇ, ਕੋਈ ਪਰਮਾਤਮਾ ਦੇ ਮਾਰਗ 'ਤੇ ਨਹੀਂ ਚੱਲਦਾ, ਦੁੱਖ ਦੇ ਗਿਆਨ ਕਰਕੇ ਚੱਲਦਾ, ਕਿਉਂਕਿ ਅੱਖ 'ਤੇ ਦੁੱਖ ਖੁੱਲ੍ਹਦੇ, ਅੱਖਾਂ 'ਤੇ ਦੁੱਖ ਨਾਲ ਖੁੱਲ੍ਹਦੀਆਂ ਨੇ। ਸੁੱਖ ਭਰਾ ਸੁਪਨਾ ਲੰਬਾ ਹੋ ਜਾਂਦਾ ਹੈ, ਲੰਬਾ ਹੋ ਜਾਂਦਾ ਹੈ। ਸੁੱਖ ਭਰੇ ਸੁਪਨੇ ਨੂੰ ਮਨੁੱਖ ਅੰਦਰੋਂ ਲੰਬਾ ਕਰਨਾ ਵੀ ਚਾਹੁੰਦਾ, ਅੱਖ ਨਹੀਂ ਖੁੱਲ੍ਹਣ ਦਿੰਦਾ। ਇਹ ਲਫ਼ਜ਼ ਮੈਂ ਫਿਰ ਦੁਹਰਾ ਦਿਆਂ ਜੋ ਈਸਾ ਨੇ ਕਹਿ ਦਿੱਤੇ, ਚੋਟੀ ਦਾ ਧਨਵਾਨ, ਇੰਦਰੀਆਂ ਦੇ ਰਸ ਵਿੱਚ ਜੀਣ ਵਾਲਾ ਮਨੁੱਖ ਭਗਵਾਨ ਤੱਕ ਪਹੁੰਚ ਗਿਆ ਹੋਵੇ, ਕਹਿੰਦਾ ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ, ਹਾਂ ਮੈਂ ਇਹ ਮੰਨ ਲਵਾਂਗਾ ਕਿ ਇੱਕ ਉੱਠ ਸੂਈ ਦੇ ਨੱਕੇ ਵਿੱਚੋਂ ਲੰਘ ਗਿਆ, ਇਹ ਤਾਂ ਮੈਂ ਮੰਨ ਲਵਾਂਗਾ, ਪਰ ਮੈਂ ਨਹੀਂ ਮੰਨਦਾ। ਪਦਾਰਥਾਂ ਦੇ ਸੁੱਖ ਦੇ 'ਚ, ਇੰਦਰੀਆਂ ਦੇ ਸੁੱਖ ਦੇ 'ਚ, ਰਸ ਦੇ 'ਚ ਚੋਟੀ ਦਾ ਧਨਵਾਨ ਇਹ ਮਨੁੱਖ ਜੀਣ ਵਾਲਾ, ਇਹ ਭਗਵਾਨ ਤੱਕ ਪਹੁੰਚ ਗਿਆ, ਨਹੀਂ ਮੰਨਦਾ। ਸੁੱਖ ਅੱਖ ਖੋਲ੍ਹਣਾ ਹੀ ਨਹੀਂ ਦਿੰਦਾ। ਸੁੱਖ ਭਰਾ ਸੁਪਨਾ ਕਹਿੰਦੇ ਲੰਬਾ ਹੋ ਜਾਂਦਾ, ਦੁੱਖ ਭਰਾ ਸੁਪਨਾ ਲੰਬਾ ਨਹੀਂ ਆਉਂਦਾ। ਜਿਤਨਾ ਦੁੱਖ ਭਰਾ ਸੁਪਨਾ ਹੋਵੇਗਾ, ਜਲਦੀ ਅੱਖ ਖੁੱਲ੍ਹ ਜਾਏਗੀ, ਜਲਦੀ ਨੀਂਦ ਟੁੱਟ ਜਾਏਗੀ। ਦੁੱਖ ਐਸਾ ਆਘਾਤ ਪਹੁੰਚਾਉਂਦਾ, ਜਗਾ ਦਿੰਦਾ, ਅੱਖ ਖੁੱਲ੍ਹ ਜਾਂਦੀ ਹੈ। ਜੇ ਇਹ ਸਰੀਰਕ ਵਿਸ਼ਰਾਮ ਵਕਤੀ ਜੋ ਨੀਂਦ ਹੈ, ਦੁਖਦ ਸੁਪਨਾ ਉਹਨੂੰ ਤੋੜ ਕੇ ਰੱਖ ਦਿੰਦਾ ਹੈ, ਜੋ ਅਗਿਆਨਤਾ ਦੀ ਨਿੰਦਰਾ ਹੈ ਉਹਨੂੰ ਵੀ ਦੁੱਖ ਦੀ ਚੋਟ ਮਿਠਾ ਕੇ ਰੱਖ ਦਿੰਦੀ ਹੈ, ਮਨੁੱਖ ਨੂੰ ਜਾਗ੍ਰਿਤੀ ਦੇ ਦਿੰਦੀ ਹੈ। ਦੁਨੀਆਂ ਦੇ 'ਚ ਇੰਝ ਕਹਿ ਲਓ, 99% ਮਨੁੱਖ ਦੁੱਖ ਦੀ ਚੋਟ ਖਾ ਕੇ ਹੀ ਪਰਮਾਤਮਾ ਦੇ ਮਾਰਗ 'ਤੇ ਚੱਲੇ ਨੇ, ਜਾਂ ਖੁਦ ਨੂੰ ਦੁੱਖ ਦੀ ਚੋਟ ਨਹੀਂ ਲੱਗੀ, ਦੁੱਖ ਦਾ ਗਿਆਨ ਮਿਲ ਗਿਆ ਵੀ ਜਗਤ ਦੇ 'ਚ ਬੜਾ ਦੁੱਖ ਹੈ। ਲਾਸ਼ ਨੂੰ ਵੇਖ ਕੇ, ਇੱਕ ਬਿਮਾਰ ਨੂੰ ਵੇਖ ਕੇ, ਇੱਕ ਬੁੱਢੇ ਨੂੰ ਵੇਖ ਕੇ ਹੀ ਮਹਾਤਮਾ ਬੁੱਧ ਦੇ ਦਿਲ ਦਿਮਾਗ ਨੂੰ ਚੋਟ ਲੱਗ ਗਈ। ਇਸ ਦੁੱਖ ਨੇ ਉਸਨੂੰ ਸੰਤ ਬਣਾਇਆ, ਕਿਸੇ ਸੰਤ ਨੇ ਉਸਨੂੰ ਸੰਤ ਨਹੀਂ ਬਣਾਇਆ। ਸਤਸੰਗ ਦੇ 'ਚ ਉਹ ਨਹੀਂ ਜਾਂਦਾ ਸੀ, ਉਹ ਕਥਾ ਕੀਰਤਨ ਨਹੀਂ ਸੁਣਦਾ ਸੀ। ਇਸ ਦੁੱਖ ਦੀ ਚੋਟ ਨੇ ਉਸਨੂੰ ਸੰਤ ਬਣਾ ਦਿੱਤਾ, ਪਰਮਾਤਮਾ ਦੀ ਖੋਜ 'ਤੇ ਮਜਬੂਰ ਕਰ ਦਿੱਤਾ। ਫਿਰ ਉਸਨੇ 4 ਸੱਚਾਈਆਂ ਬਿਆਨ ਕੀਤੀਆਂ ਨੇ, ਉਹਨੂੰ ਕਹਿੰਦੇ ਨੇ 4 ਸੱਚ, 4 ਆਰੀਆ ਸੱਚ, 4 ਸਦੀਵੀ ਆਦਿ ਸੱਚ। ਇਹ 4 ਸੱਚ ਕਿਹੜੇ ਨੇ? ਉਹ ਕਹਿੰਦਾ ਪਹਿਲਾ ਸੱਤ ਤਾਂ ਇਹ ਹੈ, ਦੁੱਖ ਹੈ, ਦੁੱਖ ਹੈ।
ਦੁੱਖ ਹੈ। ਦੂਜਾ ਸੱਚ ਇਹ ਹੈ ਕਿ ਦੁੱਖ ਦਾ ਕਾਰਨ ਵੀ ਹੈ, ਕਾਰਨ ਵੀ ਹੈ, ਕਾਰਨ ਵੀ ਹੈ। ਤੀਸਰਾ ਸੱਚ ਇਹ ਹੈ, ਨਿਵਿਰਤੀ ਦਾ ਸਾਧਨ ਵੀ ਹੈ, ਸਾਧਨ ਵੀ ਹੈ। ਅਤੇ ਚੌਥਾ ਸੱਚ ਇਹ ਹੈ, ਸੁੱਖ ਹੈ, ਸੁੱਖ ਹੈ, ਸੁੱਖ ਹੈ। ਇਹ ਚੌਥੀ ਸੱਚਾਈ ਦੱਸਦਾ। ਮਹਾਤਮਾ ਬੁੱਧ ਦੇ ਸਾਰੇ ਜੀਵਨ ਦਾ ਉਪਦੇਸ਼ ਅਤੇ ਸੰਦੇਸ਼ ਇਹਨਾਂ ਚਾਰ ਗੱਲਾਂ ਦੇ ਉੱਪਰ ਹੀ ਖੜ੍ਹਾ ਹੈ, ਇਹਨਾਂ ਚਾਰ ਵਿਚਾਰਾਂ 'ਤੇ ਹੀ ਖੜ੍ਹਾ ਹੈ। ਮੈਂ ਦੁਹਰਾਵਾਂ, ਦੁੱਖ ਹੈ, ਦੁੱਖ ਹੈ, ਪਹਿਲਾ ਸੱਚ ਇਹ ਹੈ। ਦੂਸਰਾ, ਦੁੱਖ ਦਾ ਕਾਰਨ ਵੀ ਹੈ। ਤੀਸਰਾ, ਨਿਵਿਰਤੀ ਦਾ ਸਾਧਨ ਵੀ ਹੈ। ਚੌਥਾ, ਸੁੱਖ ਹੈ, ਸੁੱਖ ਹੈ, ਸੁੱਖ ਹੈ। ਸੁੱਖ ਦੀ ਪ੍ਰਾਪਤੀ ਦੁੱਖ ਦੇ ਬੋਧ ਤੋਂ ਹੋਵੇਗੀ। ਸੁੱਖ ਦੇ ਮਾਰਗ 'ਤੇ ਉਹੀ ਚੱਲੇਗਾ ਜਿਹਨੂੰ ਸਮਝ ਆ ਜਾਏ ਮੈਂ ਦੁੱਖ ਦੇ 'ਚ ਹਾਂ, ਅਤੇ ਜੇ ਮੈਂ ਹੀ ਹਾਂ ਹੀ ਸੁੱਖ ਦੇ 'ਚ, ਤਾਂ ਫਿਰ ਸੁੱਖ ਦੇ ਮਾਰਗ 'ਤੇ ਚੱਲਣ ਦਾ ਕੀ ਮਤਲਬ ਹੈ? ਜਿਤਨਾ ਧਨਵਾਨ ਪਦਾਰਥਾਂ ਅਤੇ ਇੰਦਰੀਆਂ ਦੇ ਰਸ ਦੇ 'ਚ ਜੀਣ ਵਾਲਾ ਮਨੁੱਖ ਮਨ ਬੈਠਦਾ ਸੁੱਖ ਹੈ, ਸੁੱਖ ਹੈ, ਭ੍ਰਾਂਤੀ ਹੈ, ਉਹਦਾ ਭਰਮ ਹੈ, ਇਹ ਸੁਪਨਾ ਟੁੱਟੇਗਾ, ਟੁੱਟੇਗਾ। ਜ਼ਰਾ ਸੁੱਖ ਬੜਾ ਸੁਪਨਾ ਲੰਬਾ ਚੱਲਦਾ, ਬਸ ਇੰਨੀ ਹੀ ਗੱਲ ਹੈ, ਪਰ ਟੁੱਟੇਗਾ ਆਖਿਰ। ਸੁਪਨਾ ਸੁਪਨਾ, ਨਿੰਦਰਾ ਖੁੱਲ੍ਹੇਗੀ, ਅੱਖ ਖੁੱਲ੍ਹੇਗੀ। ਇਸ ਵਾਸਤੇ ਕਹਿੰਦੇ ਨੇ, ਸੁਖਿਆਰੇ ਮਨੁੱਖ ਧਰਮ ਦੇ ਮਾਰਗ 'ਤੇ ਚੱਲ ਰਹੇ ਹੋਣ, ਐਸਾ ਨਹੀਂ ਦਿਖਾਈ ਦਿੰਦਾ, ਸੁੱਖ 'ਤੇ ਆਲਸੀ ਬਣਾ ਦਿੰਦਾ। ਖੈਰ, ਮੁਕਤਸਰ ਜੋ ਹੈ, ਮੈਂ ਅਰਜ਼ ਕਰਾਂ, ਇਹ ਚਾਰ ਸੱਚਾਈਆਂ ਉਹ ਬਿਆਨ ਕਰਦਾ ਹੈ ਵੀ ਸੁੱਖ ਦੇ ਮਾਰਗ 'ਤੇ ਉਹ ਚੱਲੇਗਾ, ਸੁੱਖ ਦੀ ਪ੍ਰਾਪਤੀ ਉਹ ਕਰੇਗਾ ਜਿਹਨੂੰ ਪਹਿਲੇ ਸੱਚਾਈ ਦਾ ਪਤਾ ਚੱਲੇ, ਜਨਮ ਦੁੱਖ ਹੈ, ਜੀਵਨ ਦੁੱਖ ਹੈ, ਮਰਨ ਦੁੱਖ ਹੈ, ਸਭ ਕੁਛ ਦੁੱਖ ਹੈ। ਇਹ ਬੋਧ ਪਹਿਲੇ ਚਾਹੀਦਾ, ਜਨਮ ਦੁੱਖ ਹੈ, ਜੀਵਨ ਦੁੱਖ ਹੈ, ਮਰਨ ਵੀ ਦੁੱਖ ਹੈ। ਮੈਂ ਉਸ ਜੀਵਨ ਦੇ 'ਚ ਜੀ ਰਿਹਾ ਜੋ ਦੁੱਖ ਹੈ, ਮੇਰਾ ਉਹ ਜਨਮ ਹੋਇਆ ਜੋ ਦੁੱਖਾਂ ਦਾ ਕਾਰਨ ਹੈ, ਫਿਰ ਮੈਨੂੰ ਉਹ ਦੁੱਖ ਮਿਲੇਗਾ ਜੋ ਮਰਨ ਹੈ। ਮਰਨ ਨੂੰ ਦੁੱਖ ਕਿਉਂ ਮੰਨ ਲਿਆ? ਫਿਰ ਅੱਗੋਂ ਜਨਮ ਦੇਵੇਗਾ ਜੋ ਦੁੱਖਾਂ ਦਾ ਕਾਰਨ ਹੈ। ਜਮ ਜਮ ਮਰੇ, ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਸੁੱਖ ਦੇ ਮਾਰਗ 'ਤੇ ਉਹ ਚੱਲੇਗਾ ਜਿਹਨੂੰ ਬੋਧ 'ਤੇ ਹੋਵੇ, ਜਨਮ ਦੁੱਖ ਹੈ, ਜੀਵਨ ਦੁੱਖ ਹੈ, ਮਰਨ ਦੁੱਖ ਹੈ। ਹਰ ਰੋਜ਼ ਕੋਈ ਇਸ ਤਰ੍ਹਾਂ ਦਾ ਸੱਜਣ ਜ਼ਰੂਰ ਮਿਲਦਾ ਜਿਹੜਾ ਕਹਿ ਦਿੰਦਾ, ਗੈਨੀ ਜੀ ਜਿਤਨੇ ਅਸੀਂ ਦੁਖੀ ਹਾਂ, ਗੁਰੂ ਕਿਸੇ ਨੂੰ ਦੁਖੀ ਨਾ ਕਰੇ। ਮੈਂ ਕਿਹਾ, ਇਸ ਤਰ੍ਹਾਂ ਤਾਂ ਹੁਣ ਹਜ਼ਾਰਾਂ ਬੰਦਿਆਂ ਕੋਲ ਮੈਂ ਸੁੱਖ ਸੁਣ ਚੁੱਕਿਆ, ਇੱਕ ਕੋਲ ਨਹੀਂ। ਜੇ ਉਹ ਅਜੇ ਦੁਖੀ ਅਸੀਂ ਹਾਂ, ਪਰਮਾਤਮਾ ਕਿਸੇ ਨੂੰ ਦੁਖੀ ਨਾ ਕਰੇ। ਹੁਣ ਕੌਣ ਇਸ ਨੂੰ ਦੱਸੇ, ਤੂੰ ਨੀਂਦ ਦੇ 'ਚ ਹੈ ਅਤੇ ਬਾਕੀ ਵੀ ਨੀਂਦ ਦੇ 'ਚ ਨੇ, ਤੈਨੂੰ ਸਮਝ ਨਹੀਂ ਅਤੇ ਬਾਕੀਆਂ ਨੂੰ ਵੀ ਸਮਝ ਨਹੀਂ ਹੈ। ਨਿਰਾ ਤੂੰ ਦੁਖੀ ਨਹੀਂ, ਸਾਰਾ ਸੰਸਾਰ ਦੁਖੀ ਹੈ। ਔਰ ਇਹ ਦੁੱਖ ਦਾ ਬੋਧ, ਦੁੱਖ ਦਾ ਗਿਆਨ ਸੁੱਖ ਦੀ ਤਲਬ ਕਰਾਏਗਾ, ਪਰ ਪਹਿਲੇ ਇਹ ਬੋਧ ਹੋ ਜਾਏ, ਇਹ ਜਨਮ ਦੁੱਖ ਹੈ, ਜੀਵਨ ਦੁੱਖ ਹੈ, ਮਰਨ ਦੁੱਖ ਹੈ। ਲੇਕਿਨ ਉਹ ਮਨੁੱਖ ਸੁੱਖ ਦੇ ਦਰਵਾਜ਼ੇ ਆਪਣੇ 'ਤੇ ਬੰਦ ਕਰ ਲੈਂਦਾ, ਸ਼ਾਇਦ ਕਈ ਜਨਮਾਂ ਤੱਕ ਬੰਦ ਰਵਨ, ਜੋ ਮਰਦੇ ਦਮ ਤੱਕ ਜਨਮ ਦਿਨ ਮਨਾ ਰਿਹਾ। ਤੂੰ ਕਿਉਂ ਮਨਾ ਰਿਹਾ? ਇਹ ਤਾਂ ਖੁਸ਼ੀ ਹੈ, ਇਹ ਤਾਂ ਆਨੰਦ ਹੈ। ਅਤੇ ਜੇ ਜਨਮ ਸੁੱਖ ਹੈ, ਆਨੰਦ ਹੈ, ਤੂੰ ਜੀਵਨ ਵੀ ਸੁੱਖ ਹੋ ਗਿਆ, ਅਤੇ ਹੁਣ ਪੁਰਖਾ ਤੂੰ ਮਰਨ ਨੂੰ ਵੀ ਸੁੱਖ ਮੰਨ ਲੈ। ਨਹੀਂ, ਮਰਨ ਨੂੰ ਭੁਲਾਇਆ ਹੋਇਆ, ਜਨਮ ਅਤੇ ਜੀਵਨ ਨਾਲ ਆਪਣਾ ਸੰਬੰਧ ਜੋੜਿਆ ਹੋਇਆ। ਜਗਤ ਦੇ ਤਮਾਮ ਅਵਤਾਰੀ ਪੁਰਸ਼ ਕਹਿੰਦੇ ਨੇ, ਦੁੱਖ ਹੈ, ਜਨਮ ਦੁੱਖ ਹੈ, ਜੀਵਨ ਦੁੱਖ ਹੈ, ਮਰਨ ਦੁੱਖ ਹੈ, ਪਰ ਜਨਮ ਸੁੱਖ ਹੈ, ਜੀਵਨ ਸੁੱਖ ਹੈ। ਇਹ ਮਨੁੱਖ ਕੁਛ ਵੀ ਬਣ ਜਾਏ, ਭਗਤ ਨਹੀਂ ਬਣ ਸਕਦਾ, ਸੰਤ ਨਹੀਂ ਬਣ ਸਕਦਾ। ਇਹ ਮਨੁੱਖ ਕਿਤਨਾ ਹੀ ਪੜ੍ਹਾ ਲਿਖਾ ਕਿਉਂ ਨਾ ਹੋ ਜਾਏ, ਮੂਰਖ ਦਾ ਮੂਰਖ ਹੋਵੇਗਾ, ਸਿਰਫ ਇਤਨਾ ਹੋਵੇਗਾ, ਪੜ੍ਹਾ ਲਿਖਾ ਮੂਰਖ ਹੋਵੇਗਾ। ਪੜ੍ਹਿਆ ਮੂਰਖ ਆਖੀਏ, ਜਿਤ ਲੱਭ ਲੋਭ ਅਹੰਕਾਰ। ਕੁਝ ਅਨਪੜ੍ਹ ਮੂਰਖ ਹੁੰਦੇ ਨੇ, ਕੁਝ ਪੜ੍ਹੇ ਲਿਖੇ ਮੂਰਖ ਹੁੰਦੇ ਨੇ। ਪੁਰਾਣੇ ਜ਼ਮਾਨੇ 'ਚ ਮੈਂ ਦੇਖਦਾ,
ਅਨਪੜ੍ਹ ਸਿਆਣਿਆਂ ਦੀ ਤਾਦਾਦ ਜ਼ਿਆਦਾ ਸੀ, ਪੜ੍ਹੇ ਲਿਖੇ ਮੂਰਖਾਂ ਦੀ ਤਾਦਾਦ ਬਹੁਤ ਥੋੜ੍ਹੀ ਸੀ, ਬਹੁਤ ਥੋੜ੍ਹੀ ਸੀ। ਧਿਆਨ ਨਾਲ ਸੁਣਨਾ ਅਤੇ ਗੁਸਾਖੀ ਮਾਫ। ਹੁਣ ਅੱਜ ਕੱਲ੍ਹ ਪੜ੍ਹੇ ਲਿਖੇ ਮੂਰਖਾਂ ਨਾਲ ਤਾਂ ਸੰਸਾਰ ਭਰ ਗਿਆ, ਭਰ ਗਿਆ। ਅਨਪੜ੍ਹ ਸਿਆਣਾ ਕਦੀ ਕਦਾਈ ਕਿਧਰੇ ਮਿਲ ਪੈਂਦਾ। ਮੈਂ ਅਨਪੜ੍ਹ ਕਿਉਂ ਕਹਿੰਦਾ, ਅਗਰ ਉਹ ਕਿਤਨਾ ਵੀ ਪੜ੍ਹਾ ਲਿਖਾ ਹੋਵੇ, ਉਹਨੂੰ ਇਹ ਬੋਧ ਆਉਂਦਾ ਹੈ ਕਿ ਇਸ ਸਾਰੀ ਪੜ੍ਹਾਈ ਲਿਖਾਈ ਦੋ ਪਰਮਾਤਮਾ ਦੀ ਦੁਨੀਆ 'ਚ ਕੰਮ ਨਹੀਂ ਆਉਂਦੀ, ਇਹ ਇੱਕ ਕਦਮ ਵੀ ਅੱਗੇ ਨਹੀਂ ਚੱਲਣ ਦਿੰਦੀ, ਇੱਕ ਤਿਲ ਮਾਤਰ ਦਾ ਵੀ ਬੋਧ ਨਹੀਂ ਕਰਾਉਂਦੀ। ਇਹ ਸਮਝ ਆ ਜਾਂਦੀ, ਉਹ ਆਪਣੇ ਆਪ ਨੂੰ ਅਨਪੜ੍ਹ ਸਮਝ ਲਏਗਾ। ਅਨਪੜ੍ਹ ਸਿਆਣਿਆਂ ਦੀ ਤਾਦਾਦ ਬਹੁਤ ਥੋੜ੍ਹੀ ਹੈ ਅੱਜ ਦੇ ਯੁੱਗ ਦੇ ਵਿੱਚ, ਪੜ੍ਹੇ ਲਿਖੇ ਮੂਰਖਾਂ ਦੀ ਤਾਦਾਦ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਤਾਂ ਹੁਣ ਮੈਂ ਅਰਜ਼ ਕਰਾਂ, ਮਾਇਆ ਦੁੱਖ ਹੈ, ਪਰਮਾਤਮਾ ਆਨੰਦ ਹੈ। ਦੁੱਖ ਦੀ ਚਾਹਤ ਕਿਉਂ ਹੈ? ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਕਿਉਂਕਿ ਨੀਂਦ ਦੇ 'ਚ ਹੈ ਅਗਿਆਨਤਾ ਦੀ, ਅਤੇ ਸੁਪਨਾ ਆ ਰਿਹਾ ਹੈ। ਸੁਪਨਾ ਕੀ ਆ ਰਿਹਾ ਹੈ? ਸੁੱਖ ਮਿਲ ਰਿਹਾ ਹੈ ਧਨ ਤੋਂ, ਸੁੱਖ ਮਿਲ ਰਿਹਾ ਹੈ ਪਦਾਰਥਾਂ ਤੋਂ, ਸੁੱਖ ਮਿਲ ਰਿਹਾ ਹੈ ਪਰਿਵਾਰ ਤੋਂ। ਮਹਾਰਾਜ ਕਹਿੰਦੇ ਨੇ ਸੁਪਨੇ 'ਚ ਸੁੱਖ ਪਿਆ ਮਾਣਦਾ, ਹੋਰ ਕੁਛ ਨਹੀਂ। ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਇਹ ਮਹਾਂਮੂੜ ਹੈ, ਮਹਾਂਮੂੜ ਹੈ ਜਿਹਦੇ 'ਚ ਸੁੱਖ ਹੈ ਨਹੀਂ, ਇਹਨੇ ਸੁੱਖ ਮੰਨ ਲਿਆ। ਸੁਪਨਾ ਸੁੱਖ ਭਰਾ ਅਗਰ ਕਿਸੇ ਨੂੰ ਆ ਰਿਹਾ ਹੈ ਤਾਂ ਉਹ ਸੁੱਖ ਥੋੜ੍ਹੀ ਹੈ। ਸੁਪਨੇ ਦੇ 'ਚ ਜੇ ਕਿਸੇ ਨੂੰ 10-20 ਲੱਖ ਦੀ ਲਾਟਰੀ ਮਿਲ ਗਈ ਹੈ ਸੁਪਨੇ 'ਚ, ਅਤੇ ਜਾਗਣ 'ਤੇ ਉਹ ਲਾਟਰੀ ਆਫਿਸ ਦੇ ਚਲਾ ਜਾਏ, ਆਖੇ ਮੈਨੂੰ ਦਿਓ ਸੁਪਨੇ 'ਚ ਮੇਰੀ ਲਾਟਰੀ ਨਿਕਲੀ, ਉਹਨੂੰ ਮੂੜ ਆਖਾਂਗੇ ਕਿ ਕੀ ਆਖਾਂਗੇ? ਸੁਪਨੇ 'ਚ ਕਿਧਰੇ ਦੇਸ਼ ਦਾ ਪ੍ਰਾਈਮ ਮਿਨਿਸਟਰ ਬਣ ਗਿਆ ਸੁਪਨੇ 'ਚ, ਅਤੇ ਸਵੇਰੇ ਉੱਠਦਿਆਂ ਸਾਰ ਹੁਕਮ ਚਲਾਏ ਮੈਂ ਪ੍ਰਾਈਮ ਮਿਨਿਸਟਰ ਹਾਂ, ਅਤੇ ਤੂੰ ਪ੍ਰਾਈਮ ਮਿਨਿਸਟਰ ਕੁਰਸੀ ਛੱਡ, ਮੈਂ ਸੁਪਨੇ 'ਚ ਬਣਿਆ ਸੀ। ਸੁਪਨਾ ਸੁਪਨਾ, ਅੱਖ ਖੁੱਲਦੇ ਹਾਂ, ਸੁਪਨੇ ਵਿੱਚ ਜੋ ਕੁਝ ਸੀ ਸਾਰੇ ਦਾ ਸਾਰਾ ਜੋ ਹੈ ਮਿਟ ਜਾਂਦਾ ਹੈ, ਮਿਟ ਜਾਂਦਾ ਹੈ। ਅਗਰ ਮਾਇਆ ਵਿੱਚ ਕਿਸੇ ਨੂੰ ਸੁੱਖ ਵਾਸਦਾ ਹੈ ਤਾਂ ਫਿਰ ਧਾਰਮਿਕ ਗਿਆਨੀ ਇਹ ਕਹਿੰਦੇ ਨੇ ਸੁਪਨੇ ਦੇ 'ਚ ਹੈ, ਨੀਂਦ ਦੇ 'ਚ ਹੈ, ਨੀਂਦ ਦੇ 'ਚ। ਹੁਣ ਹੋਰ ਰੂਪ ਮੈਂ ਬਿਆਨ ਕਰਾਂ, ਮਾਇਆ ਦਾ ਜਗਤ ਬਾਹਰ ਹੈ, ਪਰਮਾਤਮਾ ਦਾ ਜਗਤ ਅੰਦਰ ਹੈ, ਕਿਉਂਕਿ ਨਿਰਾਕਾਰ ਹੈ। ਦਰਖਤ ਬਾਹਰ ਹੈ, ਜੜ੍ਹਾਂ 'ਤੇ ਅੰਦਰ ਨੇ, ਇਹ ਛੱਤ ਦੀਵਾਰਾਂ 'ਤੇ ਬਾਹਰ ਨੇ, ਬੁਨਿਆਦਾਂ 'ਤੇ ਅੰਦਰ ਨੇ, ਪਰ ਸਾਰੀਆਂ ਹੀ ਛੱਤਾਂ ਸਾਰੇ ਮਹਿਲ ਬੁਨਿਆਦ 'ਤੇ ਖੜ੍ਹੇ ਨੇ, ਸਾਰੇ ਦਰਖਤ ਜੜ੍ਹਾਂ 'ਤੇ ਖੜ੍ਹੇ ਨੇ ਜੋ ਨਹੀਂ ਦਿਖਾਈ ਦਿੰਦੇ, ਸਭ ਕੁਛ ਪਰਮਾਤਮਾ 'ਤੇ ਖੜ੍ਹਾ ਹੈ ਜੋ ਨਹੀਂ ਦਿਖਾਈ ਦਿੰਦਾ। ਉਹ ਜੜ ਹੈ, ਉਹ ਮੂਲ ਹੈ ਜੋ ਨਹੀਂ ਦਿਖਾਈ ਦਿੰਦਾ। ਇਤਨਾ ਤਾਂ ਅਸੀਂ ਤਸਲੀਮ ਕਰ ਲੈਂਦੇ ਹਾਂ, ਮਕਾਨ ਹੈ ਤਾਂ ਇਸ ਦੀ ਬੁਨਿਆਦ ਵੀ ਹੈ, ਦਰਖਤ ਹੈ ਤਾਂ ਇਹਦੀਆਂ ਜੜ੍ਹਾਂ ਵੀ ਹਨ। ਪਰ ਇਹ ਸਤਸੰਗ ਦੇ ਚਾ ਕੇ ਰੋਜ਼ ਰੋਜ਼ ਸੁਣ ਕੇ ਕਿਧਰੇ ਮੰਨਣ ਦੀ ਬਿਰਤੀ ਬਣਦੀ ਹੈ, ਸੰਸਾਰ ਹੈ ਤਾਂ ਨਿਰਾਕਾਰ ਵੀ ਹੈ, ਪਦਾਰਥ ਹੈ ਤਾਂ ਫਿਰ ਪਰਮਾਤਮਾ ਵੀ ਹੈ, ਰੰਗ ਰੂਪ ਹੈ ਤਾਂ ਫਿਰ ਕੋਈ ਅਰੂਪ ਵੀ ਹੈ, ਇਹ ਸਰਗੁਣ ਸੰਸਾਰ ਹੈ ਤਾਂ ਨਿਰਗੁਣ ਨਿਰੰਕਾਰ ਵੀ ਹੈ। ਉਹਦਾ ਬੋਧ ਨਹੀਂ, ਉਹਦੇ 'ਤੇ ਯਕੀਨ ਪੈਦਾ ਹੋ ਸਕੇ, ਭਰੋਸਾ ਪੈਦਾ ਹੋ ਸਕੇ, ਰੋਜ਼ ਰੋਜ਼ ਕਥਾ ਕੀਰਤਨ ਸੁਣਨਾ ਪੈਂਦਾ, ਪਾਠ ਕਰਨਾ ਪੈਂਦਾ, ਕਿਧਰੇ ਭਰੋਸਾ ਬੱਝ ਜਾਏ, ਜੜ੍ਹਾਂ ਵੀ ਹੈਗੀਆਂ ਨੇ, ਕਿਧਰੇ ਯਕੀਨ ਆ ਜਾਏ, ਬੁਨਿਆਦ ਵੀ ਹੈ। ਹੁਣ ਮੈਂ ਅਰਜ਼ ਕਰਾਂ, ਮਨੁੱਖ ਦੀ ਜ਼ਿੰਦਗੀ ਦੇ 'ਚ ਵਿਕਾਸ ਹੁੰਦਾ ਹੈ ਉਸ ਵਕਤ ਜਦ ਇਹ ਪ੍ਰਭਾਵਿਤ ਹੁੰਦਾ ਹੈ ਕਿਸੇ ਤੋਂ, ਬਿਨਾਂ ਪ੍ਰਭਾਵਿਤ ਹੋਏ ਮਨੁੱਖ ਵਿਕਾਸ ਕਰ ਨਹੀਂ ਸਕਦਾ, ਹੋ ਨਹੀਂ ਸਕਦਾ। ਜੋ ਕਿਸੇ ਤੋਂ ਵੀ ਪ੍ਰਭਾਵਿਤ ਨਹੀਂ ਉਹ ਕਿਸੇ ਪਾਸੇ ਚੱਲੇਗਾ ਹੀ ਨਹੀਂ, ਇਹ ਵੀ ਮੈਂ ਅਰਜ਼ ਕਰਾਂ। ਹੁਣ ਬਾਹਰ ਜੋ ਇਹ ਮਾਇਆ ਦਾ ਜਗਤ ਹੈ,
ਇੱਥੇ ਜਿਹੜਾ ਵਿਕਾਸ ਆਉਂਦਾ ਹੈ, ਪ੍ਰਭਾਵਿਤ ਹੋ ਕੇ ਆਉਂਦਾ ਹੈ, ਅਤੇ ਇਹ ਪ੍ਰਭਾਵ ਤਿੰਨ ਤਰ੍ਹਾਂ ਦਾ ਪੈਂਦਾ ਹੈ। ਕਿਸੇ ਦੇ ਧਨ ਤੋਂ ਪ੍ਰਭਾਵਿਤ ਹੋ ਕੇ ਅਤੇ ਤ੍ਰਿਸ਼ਨਾਲੂ ਹੋ ਜਾਣਾ, ਕਿਉਂਕਿ ਸ਼ਬਦ ਦਾ ਸਾਰ ਇਹੀ ਕੁਛ ਹੈ। ਮੈਂ ਵਿਆਖਿਆ ਕਰ ਰਿਹਾ, ਫਿਰ ਆਖਰੀ ਅਰਥ ਤੁਹਾਡੇ ਸਾਹਮਣੇ ਰੱਖ ਰਿਹਾ। ਮਾਇਆ ਦਾ ਸਾਰੇ ਦਾ ਸਾਰਾ ਸੰਸਾਰ ਤ੍ਰਿਸ਼ਨਾ 'ਤੇ ਖੜ੍ਹਾ ਹੈ, ਨਿਰੰਕਾਰ ਦੀ ਸਾਰੀ ਹੋਂਦ ਸੰਤੋਖ 'ਤੇ ਖੜ੍ਹੀ ਹੈ, ਸੰਤੋਖ 'ਤੇ ਖੜ੍ਹੀ ਹੈ। ਤ੍ਰਿਸ਼ਨਾਲੂ ਮਨੁੱਖ ਧਾਰਮਿਕ ਨਹੀਂ ਆਉਂਦਾ, ਸੰਤੋਖੀ ਮਨੁੱਖ ਅਧਾਰਮਿਕ ਨਹੀਂ ਆਉਂਦਾ। ਸੰਤੁਸ਼ਟ ਮਨੁੱਖ ਅਧਾਰਮਿਕ ਨਹੀਂ ਆਉਂਦਾ, ਤ੍ਰਿਸ਼ਨਾਲੂ ਧਾਰਮਿਕ ਨਹੀਂ ਆਉਂਦਾ। ਇਸ ਚੱਕਰ ਇਹਨਾਂ ਪੈਣਾ। ਤ੍ਰਿਸ਼ਨਾ ਦਾ ਮਤਲਬ ਕੀ ਹੈ? ਕੁਛ ਅੰਦਰ ਮੰਗ ਚੱਲੀ ਹੈ ਅਤੇ ਮੰਗ ਰੁਕਦੀ ਨਹੀਂ, ਵੱਧਦੀ ਜਾ ਰਹੀ, ਵੱਧਦੀ ਜਾ ਰਹੀ, ਵੱਧਦੀ ਜਾ ਰਹੀ। ਅਤੇ ਮੰਗ ਕਿਸ ਦੀ ਹੈ? ਜੋ ਨਹੀਂ ਹੈ ਉਹ ਹੋ ਗਿਆ, ਉਹ ਵੀ ਹੋ ਗਿਆ, ਪਰ ਹੁਣ ਹੋਰ ਹੋਵੇ, ਹੋਰ ਹੋਵੇ, ਹੋਰ ਹੋਵੇ, ਤ੍ਰਿਸ਼ਨਾ, ਇਹ ਤ੍ਰਿਸ਼ਨਾ ਬਣ ਜਾਂਦੀ। ਅਤੇ ਫਿਰ ਤ੍ਰਿਸ਼ਨਾ ਦੇ ਤਿੰਨ ਕੇਂਦਰ ਦੱਸੇ ਨੇ। ਕਿਸੇ ਦੇ ਧਨ ਤੋਂ ਪ੍ਰਭਾਵ ਹੋ ਪ੍ਰਭਾਵਿਤ ਹੋ ਕੇ ਤ੍ਰਿਸ਼ਨਾ ਚੱਲ ਪਵੇ, ਮਿਲ ਗਿਆ ਧਨ, ਹੋਰ ਮਿਲੇ, ਹੋਰ ਮਿਲੇ, ਹੋਰ ਮਿਲੇ, ਹੋਰ ਮਿਲੇ, ਤ੍ਰਿਸ਼ਨਾ ਕਿਧਰੇ ਵੀ ਰੁਕਣ ਨਹੀਂ ਦੇਵੇਗੀ। ਮ੍ਰਿਗ ਤ੍ਰਿਸ਼ਨਾ, ਚਮਕ ਅੱਗੋਂ ਦੀ ਅੱਗੋਂ ਦਿਖਾਈ ਦਿੰਦੀ ਜਾਏਗੀ, ਦਿਖਾਈ ਦਿੰਦੀ ਜਾਏਗੀ। ਇਹ ਹਿਰਨ ਦੌੜਦਾ ਹੀ ਜਾਏਗਾ, ਦੌੜਦਾ ਹੀ ਜਾਏਗਾ, ਇੱਕ ਦਿਨ ਪਿਆਸਾ ਮਰ ਜਾਏਗਾ। ਕਿਤਨਾ ਵੀ ਧਨ ਇਹਨੂੰ ਮਿਲ ਜਾਏ, ਇਹ ਆਨੰਦਿਤ ਨਹੀਂ ਹੋ ਸਕਦਾ, ਤ੍ਰਿਪਤ ਨਹੀਂ ਹੋ ਸਕਦਾ। ਦੂਸਰਾ, ਕਿਸੇ ਦੀ ਪ੍ਰਭਤਾ ਤੋਂ ਪ੍ਰਭਾਵਿਤ ਹੋ ਕੇ ਰਾਜਨੀਤੀ ਦੇ ਮਾਰਗ 'ਤੇ ਚੱਲ ਪੈਣਾ, ਬੜਾ ਸਨਮਾਨ ਹੈ ਉਹਦਾ। ਜਗ੍ਹਾ ਜਗ੍ਹਾ ਫੁੱਲਾਂ ਦੀਆਂ ਮਾਲਾਂ ਨੇ, ਉਹਦੇ ਰਟੇ ਰਟਾਏ ਦੋ ਸ਼ਬਦ ਜਿਨ੍ਹਾਂ 'ਚ ਕੱਖ ਨਹੀਂ ਆਉਂਦਾ ਸੁਣਨ ਲਈ, ਲੱਖਾਂ ਲੋਕ ਇਕੱਠੇ ਹੋ ਜਾਂਦੇ। ਆਪ ਸੁਣ ਕੇ ਹੈਰਾਨ ਹੋਵੋਗੇ। ਬਰਨਾਰਡ ਸ਼ਾਹ ਨੇ ਪੰਡਿਤ ਨਹਿਰੂ ਨੂੰ ਕਹਿ ਦਿੱਤਾ ਸੀ ਪੈਰਿਸ ਦੇ 'ਚ, ਵੀ ਜਿਹੜਾ ਲੈਕਚਰ ਤੂੰ ਘੰਟੇ ਦੇ 'ਚ ਦਿੱਤਾ ਹੈ ਔਰ ਤੈਨੂੰ ਸੁਣਨ ਲਈ 60,000 ਬੰਦਾ ਆਇਆ, ਇੰਨਾ ਵੱਡਾ ਇਕੱਠ ਹੋਇਆ, ਅੱਧਾ ਪੈਰਿਸ ਤੈਨੂੰ ਸੁਣਨ ਲਈ ਆ ਗਿਆ, ਆਲੇ ਦੁਆਲੇ ਦੇ ਲੋਕ ਤੈਨੂੰ ਸੁਣਨ ਲਈ ਆ ਗਏ ਨੇ ਫਰਾਂਸ ਦੇ, ਤੂੰ ਘੰਟਾ ਬੋਲਿਆ, ਇਹ ਸਭ ਕੁਛ ਬੋਲਿਆ, ਤੂੰ ਇਹ 2 ਮਿੰਟਾਂ 'ਚ ਬੋਲਿਆ ਜਾ ਸਕਦਾ, ਤੂੰ ਘੰਟਾ ਲਾਇਆ। ਇਹਦੇ 'ਚ ਸਾਰ ਦੀ ਗੱਲ, ਤੱਤ ਦੀ ਗੱਲ ਤਾਂ ਸਿਰਫ 2 ਮਿੰਟ ਦੀ ਸੀ, ਤੂੰ 1 ਘੰਟਾ ਲਾਇਆ ਅਤੇ 60,000 ਮਨੁੱਖਾਂ ਦਾ ਇਹ ਸਮਾਂ ਲਗਾਈਏ, ਕਿਤਨੇ ਲੱਖ ਘੰਟੇ ਤੂੰ ਲੋਕਾਂ ਦੇ ਖਰਾਬ ਕਰ ਦਿੱਤੇ। ਬਰਨਾਰਡ ਸ਼ਾਹ ਸਿਆਣਾ ਮਨੁੱਖ ਸੀ, ਲਿਖਾਰੀ ਸੀ, ਦਾਰਸ਼ਨਿਕ ਸੀ, ਫਿਲੋਸਫਰ ਸੀ, ਕਵੀ ਸੀ, ਔਰ ਬੜੇ ਕੋਮਲ ਹਿਰਦੇ ਦਾ ਮਾਲਕ ਸੀ। ਇਹ ਉਹਦੇ ਹੀ ਬੋਲ ਨੇ, ਜਿਸ ਮਨੁੱਖ ਨੂੰ ਮਾਸੂਮ ਬੱਚੇ ਨਹੀਂ ਚੰਗੇ ਲੱਗਦੇ, ਜਿਸ ਮਨੁੱਖ ਨੂੰ ਫੁੱਲ ਨਹੀਂ ਪਿਆਰੇ ਲੱਗਦੇ ਅਤੇ ਪ੍ਰਭਾਵਿਤ ਨਹੀਂ ਕਰਦੇ, ਜਿਸ ਮਨੁੱਖ ਨੂੰ ਸੰਗੀਤ ਨਹੀਂ ਚੰਗਾ ਲੱਗਦਾ, ਐਸੇ ਮਨੁੱਖ ਦਾ ਜੀਵਣਾ ਸੰਸਾਰ ਲਈ ਬਹੁਤ ਦੁਖਦਾਈ ਹੋਵੇਗਾ, ਇਹ ਤਾਂ ਪੱਥਰ ਹੋਵੇਗਾ, ਹਰ ਇੱਕ ਨੂੰ ਚੋਟ ਮਾਰੇਗਾ, ਇੰਨਾ ਕਠੋਰ ਹੈ। ਕਿਸੇ ਪੱਖ ਦੀ ਕੋਮਲਤਾ ਇਸ ਨੂੰ ਪ੍ਰਭਾਵਿਤ ਨਹੀਂ ਕਰਦੀ। ਤੋ ਕਿਸੇ ਦੀ ਪ੍ਰਭਤਾ ਤੋਂ ਪ੍ਰਭਾਵਿਤ ਹੋ ਕੇ ਚੱਲ ਪੈਣਾ, ਕਿਸੇ ਦੀ ਪ੍ਰਤਿਸ਼ਠਾ, ਕਿਸੇ ਦੀ ਸ਼ਕਤੀ ਤੋਂ ਪ੍ਰਭਾਵਿਤ। ਤੀਸਰਾ ਹੈ, ਕਿਸੇ ਦੇ ਰੂਪ ਤੋਂ ਪ੍ਰਭਾਵਿਤ ਹੋ ਕੇ ਚੱਲ ਪੈਣਾ, ਰੂਪ ਤੋਂ ਪ੍ਰਭਾਵਿਤ ਹੋ ਕੇ ਵਿਕਾਸ ਕਰਨਾ, ਚੱਲ ਪੈਣਾ, ਪ੍ਰਭਤਾ ਤੋਂ ਪ੍ਰਭਾਵਿਤ ਹੋ ਕੇ ਚੱਲ ਪੈਣਾ, ਵਿਕਾਸ ਕਰਨਾ, ਅਤੇ ਕਿਸੇ ਦੀ ਧਨ ਸੰਪਦਾ ਤੋਂ ਪ੍ਰਭਾਵਿਤ ਹੋ ਕੇ ਚੱਲ ਪੈਣਾ। ਪ੍ਰਭਾਵ ਬਾਰ ਇਹ ਤਿੰਨ ਨੇ, ਇਹ ਤਿੰਨੇ ਪ੍ਰਭਾਵ ਤ੍ਰਿਸ਼ਨਾ ਕਹਿਲਾਉਂਦੇ ਨੇ। ਕਾਰਨ ਇਹ ਮੰਗ ਕਿਧਰੇ ਰੁਕਦੀ ਨਹੀਂ ਰੁਕਦੀ ਨਾ। ਪ੍ਰਭਤਾ ਦੀ ਮੰਗ ਠੀਕ ਹੈ, ਪਿੰਡ ਦਾ ਸਰਪੰਚ ਸੀ,
ਕਿ MLA ਬਣ ਗਿਆ ਤਾਂ ਹੁਣ ਰੁਕ ਜਾਏਗਾ। ਨਹੀਂ, ਮਿਨਿਸਟਰ ਹੋਏ ਬਿਨਾਂ ਚੈਨ ਨਹੀਂ। ਅਤੇ ਮਿਨਿਸਟਰ ਵੀ ਬਣ ਗਿਆ ਤਾਂ ਹੁਣ ਰੁਕ ਜਾਏਗਾ। ਨਹੀਂ, ਇਹ ਚੀਫ ਮਿਨਿਸਟਰ ਬਣੇ ਬਿਨਾਂ ਚੈਨ ਨਹੀਂ। ਜ਼ਿੰਦਗੀ ਰੋਜ਼ ਰੋਜ਼ ਘਟਦੀ ਜਾਏਗੀ, ਛੋਟੀ ਆਉਂਦੀ ਜਾਏਗੀ, ਤ੍ਰਿਸ਼ਨਾ ਰੋਜ਼ ਰੋਜ਼ ਵੱਧਦੀ ਜਾਏਗੀ ਵੱਧਦੀ ਜਾਏਗੀ। ਇੱਕ ਦਿਨ ਮਨੁੱਖ ਦਾ ਅੰਤ ਹੋ ਜਾਏਗਾ, ਤ੍ਰਿਸ਼ਨਾ ਦਾ ਅੰਤ ਨਹੀਂ ਹੋਏਗਾ। ਕਬੂਲ ਕਰਦਾ, ਪਰ ਪਾਦਰੀ ਵੀ ਨਾ ਸੁਣੇ, ਕੋਈ ਨਾ ਸੁਣੇ, ਖੁਦਾ ਦੇ ਅੱਗੋਂ ਗੱਲ ਕਰਨੀ ਹੈ। ਅਤੇ ਪੁਰਖਾ ਤੋਂ ਖੁਦਾ ਨੂੰ ਤਾਂ ਠੱਗ ਨਹੀਂ ਸਕਦਾ, ਖੁਦਾ ਨਾਲ ਤਾਂ ਛਲ ਕਪਟ ਕਰ ਨਹੀਂ ਸਕਦਾ, ਖੁਦਾ ਨੂੰ ਤਾਂ ਤੂੰ ਕਤਲ ਕਰ ਨਹੀਂ ਸਕਦਾ। ਇਹ ਤਾਂ ਸਭ ਕੁਝ ਤੂੰ ਜਗਤ ਦੇ 'ਚ ਕੀਤਾ ਹੈ, ਸੰਸਾਰ ਦੇ 'ਚ ਕੀਤਾ ਹੈ, ਤੂੰ ਜਿਹਦੇ ਨਾਲ ਕੀਤਾ ਉੱਥੇ ਹੀ ਕਬੂਲ ਕਰ। ਰੱਬ ਨਾਲ ਤਾਂ ਤੂੰ ਕਰ ਨਹੀਂ ਸਕਦਾ, ਅਤੇ ਰੱਬ ਨਾਲ ਤੂੰ ਕੀਤਾ ਵੀ ਨਹੀਂ, ਤੂੰ ਕੀਤਾ ਸੰਸਾਰ ਨਾਲ। ਕਬੂਲ ਕਰ, ਇਤਨੀ ਹਿੰਮਤ ਨਹੀਂ ਆਉਂਦੀ, ਇਹ ਹਰ ਇੱਕ ਦੀ ਇਤਨੀ ਹਿੰਮਤ ਨਹੀਂ ਆਉਂਦੀ। ਔਰ ਯਕੀਨ ਜਾਣੋ, ਕੋਈ ਇਤਨੀ ਹਿੰਮਤ ਜੁਟਾ ਦੇਵੇ ਤਾਂ ਖੇਡ ਬਣ ਸਕਦੀ ਹੈ, ਬਿਲਕੁਲ ਬਣ ਸਕਦੀ ਹੈ। ਖੈਰ, ਬਾਹਰ ਮਨੁੱਖ ਵਿਕਾਸ ਕਰਦਾ ਹੈ ਕਿਸੇ ਦਾ ਰੂਪ ਵੇਖ ਕੇ, ਕਿਸੇ ਦੀ ਧਨ ਸੰਪਦਾ ਵੇਖ ਕੇ, ਕਿਸੇ ਦੀ ਪ੍ਰਭਤਾ ਵੇਖ ਕੇ, ਇਹ ਫਿਰ ਤ੍ਰਿਸ਼ਨਾ ਦਾ ਜਗਤ ਹੈ। ਔਰ ਤ੍ਰਿਸ਼ਨਾ ਮਰਦੇ ਦਮ ਤੱਕ ਵੱਧਦੀ ਹੈ, ਜਦਕਿ ਰੋਜ਼ ਰੋਜ਼ ਜ਼ਿੰਦਗੀ ਘਟਦੀ ਹੈ, ਰੋਜ਼ ਰੋਜ਼ ਤ੍ਰਿਸ਼ਨਾ ਵੱਧਦੀ ਹੈ। ਅਤੇ ਮੈਨੂੰ ਕਹਿਣ ਦੇਣਾ, ਇੱਕ ਬੱਚੇ 'ਚ ਇਤਨੀ ਤ੍ਰਿਸ਼ਨਾ ਨਹੀਂ ਜਿਤਨੀ ਜਵਾਨ ਦੇ 'ਚ ਹੈ। ਠੀਕ ਹੈ, ਉਹ ਵੀ ਖਿਡੌਣੇ ਜਮ੍ਹਾਂ ਕਰਨਾ ਚਾਹੁੰਦਾ ਹੈ, ਉਹਦੇ ਕੋਲ 5 ਖਿਡੌਣੇ ਨੇ, ਉਹਦੇ ਦੂਜੇ ਛੋਟੇ ਭਰਾ ਦੇ ਕੋਲ ਸਿਰਫ ਇੱਕੋ ਹੀ ਖਿਡੌਣਾ ਹੈ, ਅਤੇ ਮਾਂ ਉਸਨੂੰ ਕਹਿੰਦੀ ਇਹਨਾਂ 5 ਦੇ 'ਚ ਇੱਕ ਤੂੰ ਦੇ ਦੇ ਛੋਟੇ ਨੂੰ। ਉਹਦੇ ਕੋਲ 2 ਹੋ ਜਾਣਗੇ, ਤੇਰੇ ਕੋਲ 4 ਹੋ ਜਾਣਗੇ, ਔਰ ਉਹਦਾ ਵਸ ਚੱਲੇ ਤਾਂ ਦੂਜੇ ਕੋਲ ਜਿਹੜਾ 1 ਹੈ ਉਹ ਵੀ ਖੋਵੇਗਾ, ਆਪਣੇ 5 ਚੋਂ 1 ਨਹੀਂ ਦੇਣ ਲੱਗਾ। ਇਹ ਬੱਚੇ ਦੀ ਤ੍ਰਿਸ਼ਨਾ ਹੈ, ਜਮ੍ਹਾਂ ਕਰਨਾ ਹੈ, ਸੰਗ੍ਰਹਿ ਕਰਨਾ ਹੈ। ਮੇਰੇ ਕੋਲ ਬਹੁਤ ਸਾਰੇ ਖਿਡੌਣੇ ਆਉਣੇ ਚਾਹੀਦੇ ਨੇ। ਜ਼ਰਾ ਵੱਡਾ ਹੋ ਜਾਂਦਾ ਹੈ ਤਾਂ ਜ਼ਰਾ ਖਿਡੌਣੇ ਵੱਡੇ ਹੋ ਜਾਂਦੇ ਨੇ, ਹੋਰ ਕੀ, ਤ੍ਰਿਸ਼ਨਾ ਫਿਰ ਵੱਧ ਜਾਂਦੀ ਹੈ। ਉਹ ਛੋਟੇ ਦੀ ਤ੍ਰਿਸ਼ਨਾ ਸੀ, ਇਹ ਵੱਡੇ ਦੀ ਤ੍ਰਿਸ਼ਨਾ ਹੈ ਵੱਡੀਆਂ ਚੀਜ਼ਾਂ ਲਈ। ਕਿਸੇ ਦੇ ਧਨ ਤੋਂ ਪ੍ਰਭਾਵਿਤ ਹੋ ਕੇ ਤ੍ਰਿਸ਼ਨਾਲੂ ਹੋਣਾ, ਕਿਸੇ ਦੇ ਰੂਪ ਤੋਂ ਪ੍ਰਭਾਵਿਤ ਹੋ ਕੇ ਤ੍ਰਿਸ਼ਨਾ ਦਾ ਵਾਧਾ ਹੋਣਾ, ਕਿਸੇ ਦੀ ਪ੍ਰਭਤਾ ਨੂੰ ਦੇਖ ਕੇ ਤ੍ਰਿਸ਼ਨਾਲੂ ਹੋਣਾ, ਇਹ ਚਾਹੀਦਾ ਹੈ, ਚਾਹੀਦਾ ਹੈ। ਹੋ ਗਈ ਹੈ ਤਾਂ ਹੋਰ ਚਾਹੀਦਾ, ਮਿਲ ਗਿਆ ਤਾਂ ਹੋਰ ਚਾਹੀਦਾ, ਹੋਰ ਚਾਹੀਦਾ, ਹੋਰ ਚਾਹੀਦਾ, ਇਹਨੂੰ ਕਹਿੰਦੇ ਨੇ ਤ੍ਰਿਸ਼ਨਾ। ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਲਿਖਦੇ ਨੇ, 90 ਸਾਲ ਦੀ ਉਮਰ ਦੇ 'ਚ ਆਪਣੀ ਆਪ ਬੀਤੀ ਆਪਣੀ ਮਾਨਸਿਕ ਅਵਸਥਾ। ਤਨ ਕੇ ਬਲ ਨੇ ਅਬ ਪੀਠ ਦਈ, ਅਰ ਹਾਰ ਚਲੇ ਦ੍ਰਿਗਬਾਲ ਸੰਗਾਤੀ। ਕਹਿੰਦੇ ਨੇ ਅੱਖਾਂ ਦੀ ਜੋਤ ਕਾਫੀ ਚਲੀ ਗਈ ਹੈ, ਸਰੀਰ ਦਾ ਬਲ ਚਲਾ ਗਿਆ, ਕੰਨਾਂ ਤੋਂ ਵੀ ਉੱਚਾ ਸੁਣਨ ਲੱਗ ਪਿਆ, ਬਹੁਤ ਸਾਰੀ ਸਰੋਤ ਵੀ ਚਲੀ ਗਈ ਹੈ, ਮੂੰਹ ਦੇ ਦੰਦ ਤੇ ਕਦੋਂ ਦੇ ਚਲੇ ਗਏ ਨੇ, ਉਹ ਵੀ ਮੈਨੂੰ ਛੋੜ ਗਏ ਨੇ, ਦੰਦ ਮੈਨੂੰ ਛੋੜ ਗਏ ਨੇ, ਸਰੋਤ ਮੈਨੂੰ ਛੋੜ ਗਈ ਹੈ, ਚਲੀ ਗਈ, ਦ੍ਰਿਸ਼ ਦੀ ਜਿਹੜੀ ਵਿਆਪਕਤਾ ਸੀ ਮੇਰੇ ਕੋਲ, ਉਹ ਵੀ ਮੈਨੂੰ ਛੋੜ ਕੇ ਚਲੀ ਗਈ। ਤਨ ਕੇ ਬਲ ਨੇ, ਸਰੀਰ ਦੇ 'ਚ ਜਿਹੜੀ ਸ਼ਕਤੀ ਸੀ ਉਹ ਵੀ ਛੋੜ ਕੇ ਚਲੀ ਗਈ। ਤਨ ਕੇ ਬਲ ਨੇ ਅਬ ਪੀਠ ਦਈ, ਅਰ ਹਾਰ ਚਲੇ ਦ੍ਰਿਗਬਾਲ ਸੰਗਾਤੀ। ਜਿਹੜੇ ਮੇਰੇ ਬਾਲ ਸਖਾ ਮਿੱਤਰ ਸਨ, ਬਚਪਨ ਦੇ ਦੋਸਤ, ਉਹਨਾਂ 'ਚ ਹੁਣ ਇੱਕ ਵੀ ਨਹੀਂ ਰਿਹਾ, ਇੱਕ ਵੀ ਨਹੀਂ ਰਿਹਾ। ਜਿਨ੍ਹਾਂ ਨਾਲ ਕਦੀ ਵਿਚਾਰ ਵਟਾਂਦਰਾ ਕਰ ਲੈਂਦੇ ਸੀ, ਨਹੀਂ ਰਿਹਾ, ਉਹ ਵੀ ਗਏ, ਉਹ ਵੀ ਗਏ, ਉਹ ਵੀ ਗਏ। ਤਨ ਕੇ ਬਲ ਨੇ ਅਬ ਪੀਠ ਦਈ, ਅਰ ਹਾਰ ਚਲੇ ਦ੍ਰਿਗਬਾਲ ਸੰਗਾਤੀ। ਤਜ ਕੇ ਇਹ ਲੋਕ ਬਿਖੇ ਹਮ ਕੋ, ਚਲ ਆਪ ਗਏ ਸੁਰ ਲੋਕ ਸਜਾਤੀ। ਜਦ ਮੀਤ ਸਖਾ ਮੁਖ ਫੇਰ ਗਏ, ਅਬ ਸੇਵਕ ਹਾਂ ਨਾ ਪੁੱਛੇ ਮਮ ਬਾਤੀ। ਮੇਰੇ ਬਿਰਾ ਸਾਗ ਸੰਬੰਧੀ ਇਹ ਵੀ ਚਲੇ ਗਏ, ਮਿੱਤਰ ਵੀ ਚਲੇ ਗਏ, ਪਰ ਜਿਹੜੇ ਸੇਵਕ ਸਨ ਇੱਕ ਇੱਕ ਕਰਕੇ ਉਹ ਵੀ ਛੋੜ ਕੇ ਚਲੇ ਗਏ। ਬੁੱਢਾ ਜਾਣ ਕੇ ਹੁਣ ਕੋਈ ਸੇਵਾਦਾਰ ਕੋਲ ਰਹਿੰਦਾ ਵੀ ਨਹੀਂ, ਹੁਣ ਮੈਂ ਪੜ੍ਹਾ ਨਹੀਂ ਸਕਦਾ, ਹੁਣ ਮੈਂ ਸਮਾਜ ਦੇ 'ਚ ਉਪਯੋਗੀ ਨਹੀਂ ਰਹਿ ਗਿਆ, ਹੁਣ ਮੈਂ ਸਮਾਜ ਵਾਸਤੇ ਕੋਈ ਕੰਮ ਨਹੀਂ ਕਰ ਸਕਦਾ। ਸਹਿਜੇ ਸਹਿਜੇ ਜਿਹੜੇ ਸੇਵਕ ਸਨ, ਵਿਦਿਆਰਥੀ ਸਨ,
ਉਹ ਵੀ ਚਲੇਗਾ। ਹੁਣ ਮੇਰੇ ਕੋਲ ਕੁਝ ਹੈ ਨਹੀਂ ਦੇਣ ਨੂੰ। ਜਗ ਮੀਤ ਸਖਾ ਮੁਖ ਫੇਰ ਗਏ, ਅਬ ਸੇਵਕ ਹਾਂ ਨਾ ਪੁੱਛੇ ਮਮ ਬਾਤੀ। ਮਮ ਆਏ ਪਲਾਂਗਮ ਹੇ ਤ੍ਰਿਸ਼ਨੇ, ਇੱਕ ਤੂੰ ਮਮ ਸੰਗ ਰਹੀ ਦਿਨ ਰਾਤੀ। ਪੰਡਿਤ ਗੁਲਾਬ ਸਿੰਘ ਜੀ ਕਹਿੰਦੇ ਨੇ ਸਾਰੇ ਹੀ ਛੱਡ ਕੇ ਚਲੇ ਗਏ ਨੇ, ਇੱਕ ਕੰਬਖਤ ਤ੍ਰਿਸ਼ਨਾ ਹੀ ਹੈ ਜੋ ਮੈਨੂੰ ਛੱਡਦੀ ਨਹੀਂ, ਕੋਹ ਲਈਏ ਦਿਨ ਰਾਤ ਮੇਰੇ ਨਾਲ ਹੀ ਵਸਦੀ ਹੈ ਨਹੀਂ ਗਈ। ਇਸ ਚੱਕਰ 'ਚ ਨਾ ਪੈਣਾ ਕਿ ਬੁੱਢੇ ਕੋਲ ਤ੍ਰਿਸ਼ਨਾ ਨਹੀਂ ਆਉਂਦੀ, ਜਿਤਨੀ ਵੱਡੀ ਉਸਦੀ ਉਮਰ ਹੈ ਉਤਨੀ ਉਹਦੇ ਅੰਦਰ ਪ੍ਰਬਲ ਤ੍ਰਿਸ਼ਨਾ। ਜੈਸੇ ਜੈਸੇ ਸਰੀਰ ਕਮਜ਼ੋਰ ਆਉਂਦਾ ਹੈ ਵੈਸੇ ਵੈਸੇ ਤ੍ਰਿਸ਼ਨਾ ਬਲਵਾਨ ਹੁੰਦੀ, ਹੋਰ ਮੰਗਾਂ ਵੱਧਦੀਆਂ ਜਾ ਰਹੀਆਂ, ਮੰਗਾਂ ਵੱਧਦੀ, ਮੰਗਾਂ ਤਾਂ ਨਹੀਂ ਰੁਕਦੀਆਂ। ਤ੍ਰਿਸ਼ਨਾ ਕਰਕੇ ਜੋ ਬਾਹਰ ਦੇ ਜਗਤ ਦੇ 'ਚ ਵਿਕਾਸ ਆਉਂਦਾ ਹੈ, ਕਿਸੇ ਦਾ ਰੂਪ ਵੇਖ ਕੇ ਮਨੁੱਖ ਹਰਕਤ ਦੇ 'ਚ ਆ ਗਿਆ, ਕਿਸੇ ਦਾ ਧਨ ਵੇਖ ਕੇ ਇਹਦੀ ਭੱਜ ਦੌੜ, ਕਿਸੇ ਦੀ ਪ੍ਰਭਤਾ ਦੇਖ ਕੇ ਇਸਦੀ ਭੱਜ ਦੌੜ, ਬਾਹਰ ਦੀ ਸਾਰੀ ਭੱਜ ਦੌੜ ਤ੍ਰਿਸ਼ਨਾ ਅਧੀਨ ਹੈ। ਔਰ ਇਹ ਭੱਜ ਦੌੜ ਤਿੰਨ ਤਰ੍ਹਾਂ ਦੀ ਹੈ, ਪ੍ਰਭਤਾ ਦੀ ਖਾਤਰ ਭੱਜਣਾ, ਧਨ ਸੰਪਦਾ ਦੀ ਖਾਤਰ ਭੱਜਣਾ, ਰੂਪ ਦੀ ਖਾਤਰ ਭੱਜਣਾ। ਜੋ ਬਨ ਧਨ ਪ੍ਰਭਤਾ ਕੇ ਮਦ ਮੈਂ ਐਨਸ ਰਹਿ ਧਿਆਨ। ਇਹ ਸਾਰੀ ਦੌੜ ਬਾਹਰ ਦੀ ਹੈ, ਬਾਹਰ ਦੀ ਦੌੜ ਸੰਸਾਰ ਦੀ ਦੌੜ ਹੈ ਔਰ ਇਹ ਤ੍ਰਿਸ਼ਨਾ ਕਰਾਉਂਦੀ ਹੈ। ਅੰਦਰ ਦੀ ਦੌੜ, ਅੰਦਰ ਦਾ ਪ੍ਰਵੇਸ਼ ਇਹ ਪਰਮਾਤਮਾ ਦਾ ਹੈ, ਅਤੇ ਅੰਦਰ ਕੋਈ ਉਦੋਂ ਜਾਏਗਾ ਜੇ ਪਰਮਾਤਮਾ ਤੋਂ ਪ੍ਰਭਾਵਿਤ ਹੋਵੇ, ਬਾਹਰ ਰੂਪ ਤੋਂ ਪ੍ਰਭਾਵਿਤ ਹੈ ਤਾਂ ਅੱਖਾਂ 'ਤੇ ਧਿਆਨ ਅਤੇ ਸ਼ਕਤੀ ਬਾਹਰ ਜਾਂਦੀ ਹੈ। ਬਾਹਰ ਧਨ ਪਿਆ ਇਸ ਤੋਂ ਪ੍ਰਭਾਵਿਤ ਹੈ, ਸਾਰੀ ਭੱਜ ਦੌੜ ਬਾਹਰ, ਪ੍ਰਭਤਾ ਬਾਹਰ ਹੈ, ਪਰਮਾਤਮਾ 'ਤੇ ਅੰਦਰ ਹੈ, ਜੜ੍ਹਾਂ 'ਤੇ ਅੰਦਰ ਨੇ, ਗੁਪਤ ਨੇ, ਬੁਨਿਆਦ 'ਤੇ ਗੁਪਤ ਹੈ। ਨੌਨੇ ਦਾ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ। ਹੁਣ ਇਸ ਤੋਂ ਇਹ ਪ੍ਰਭਾਵਿਤ ਹੋਵੇ ਅਤੇ ਅੰਦਰ ਆਵੇ। ਇਹ ਸਤਸੰਗ, ਇਹ ਕਥਾ ਕੀਰਤਨ ਦਾ ਫਲ ਉਸ ਦਿਨ ਸਮਝ ਲੈਣਾ, ਕੀਰਤਨ ਸੁਣੇ ਦਾ ਫਲ ਉਸ ਦਿਨ ਸਮਝ ਲੈਣਾ, ਅਤੇ ਕੀਰਤਨ ਕਰਨ ਦਾ ਵੀ ਇਹ ਫਲ, ਕਥਾ ਕਰਨ ਦਾ ਫਲ, ਕਥਾ ਸੁਣਨ ਦਾ ਫਲ, ਪਾਠ ਕਰਨ ਦਾ ਫਲ, ਪਾਠ ਸੁਣਨ ਦਾ ਫਲ, ਜਿਸ ਦਿਨ ਮਨ ਪਰਮਾਤਮਾ ਤੋਂ ਪ੍ਰਭਾਵਿਤ ਸਮਝ ਲੈਣਾ ਫਲ ਮਿਲ ਗਿਆ। ਸਤਸੰਗ ਦਾ ਫਲ ਤਾਂ ਮਿਲ ਗਿਆ, ਪ੍ਰਭਾਵਿਤ ਹੋ ਗਿਆ, ਹੁਣ ਯਤਨ ਕਰਾਂਗੇ ਅੰਦਰ ਜਾਣ ਦੀ, ਪਰਮਾਤਮਾ ਤੱਕ ਪਹੁੰਚਣ ਦੀ, ਧਿਆਨ ਨੇ ਪਹੁੰਚਣਾ। ਇਹ ਫੈਸਲਾ ਅੱਜ ਖੁਦ ਕਰਨਾ, ਕਿਆ ਪ੍ਰਭਾਵਿਤ ਹੋ ਗਿਆ ਮਨ ਪਰਮਾਤਮਾ ਤੋਂ, ਕਿਆ ਅੰਤਰਮੁਖੀ ਹੋ ਗਏ। ਇਹ ਸਿਰਫ ਪ੍ਰਭਾਵਿਤ ਹੋਣਾ, ਬਹੁਤ ਵੱਡੀ ਗੱਲ ਹੈ, ਚੱਲਣਾ ਅਜੇ ਬਾਕੀ ਹੈ। ਕੋਈ ਧਨ ਤੋਂ ਪ੍ਰਭਾਵਿਤ ਹੋ ਗਿਆ, ਬਾਹਰ ਭੱਜ ਦੌੜ ਕਰ ਰਿਹਾ ਅਤੇ ਅਜੇ ਕੋਈ ਧਨਵਾਨ ਨਹੀਂ ਬਣ ਗਿਆ ਚੋਟੀ ਦਾ, ਪ੍ਰਭਤਾ ਤੋਂ ਪ੍ਰਭਾਵਿਤ ਹੈ, ਬਾਹਰ ਭੱਜ ਦੌੜ ਬੜੇ ਕਰ ਰਿਹਾ, ਪਰ ਐਸਾ ਨਹੀਂ ਕਿ ਅਜੇ ਮਨਿਸਟਰ ਬਣ ਗਿਆ, ਚੀਫ ਮਨਿਸਟਰ ਬਣ ਗਿਆ, ਪ੍ਰਾਈਮ ਮਿਨਿਸਟਰ ਬਣ ਗਿਆ, ਭੱਜ ਦੌੜ ਤਾਂ ਕਰ ਰਿਹਾ, ਪ੍ਰਭਾਵਿਤ ਹੈ। ਜੋ ਪਰਮਾਤਮਾ ਤੋਂ ਪ੍ਰਭਾਵਿਤ ਹੀ ਨਹੀਂ ਤਾਂ ਅੰਦਰ ਪ੍ਰਵੇਸ਼ ਕਿਸ ਤਰ੍ਹਾਂ ਕਰੇਗਾ, ਕਿਵੇਂ ਕਰੇਗਾ? ਅਤੇ ਪਰਮਾਤਮਾ ਤੋਂ ਕੌਣ ਪ੍ਰਭਾਵਿਤ ਆਉਂਦਾ ਹੈ? ਜੋ ਸੰਤੁਸ਼ਟ ਹੋ ਜਾਏ, ਸੰਤੋਖੀ ਹੋਣਾ ਪਹਿਲਾ ਗੁਣ ਹੈ। ਜੈਸੇ ਬਾਹਰ ਦੀ ਸਾਰੀ ਭੱਜ ਦੌੜ ਤ੍ਰਿਸ਼ਨਾ 'ਤੇ ਖੜੀ ਹੈ, ਅੰਦਰ ਦਾ ਪ੍ਰਵੇਸ਼ ਸੰਤੋਖ 'ਤੇ ਖੜਾ ਹੈ। ਪਰਮਾਤਮਾ ਦੀ ਦੁਨੀਆ ਵਿੱਚ ਪ੍ਰਵੇਸ਼ ਕਰਨ ਦਾ ਦੁਆਰ ਹੈ ਸੰਤੁਸ਼ਟੀ, ਸੰਸਾਰ ਵਿੱਚ ਪ੍ਰਵੇਸ਼ ਕਰਨ ਦਾ ਦੁਆਰ ਹੈ ਤ੍ਰਿਸ਼ਨਾ, ਤ੍ਰਿਸ਼ਨਾ। ਸੰਤੁਸ਼ਟ ਹੈ, ਸੰਤੋਖੀ ਹੈ, ਇਹ ਇਤਨੀ ਗਹਿਰਾਈ ਨਾਲ ਸੁਣੇਗਾ, ਹੋ ਸਕਦਾ ਇਸ ਦਾ ਧਿਆਨ ਉਸ ਤੱਤ ਤੱਕ ਪਹੁੰਚੇ ਜਿਹਨੂੰ ਕਹਿੰਦੇ ਨੇ ਨੌਨਿਧ ਨਾਮ ਅੰਦਰ ਪਿਆ। ਨੌਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ। ਹੋ ਸਕਦਾ ਇਹ ਜੜ੍ਹਾਂ ਤੱਕ ਪਹੁੰਚੇ, ਇਹ ਬੁਨਿਆਦ ਤੱਕ ਪਹੁੰਚੇ। ਇਹ ਜੋ ਸਾਰਾ ਰਸ ਬਾਹਰ ਆਇਆ ਫਲਾਂ ਦੇ 'ਚ, ਫੁੱਲਾਂ ਦੇ 'ਚ, ਪੱਤਿਆਂ ਦੇ 'ਚ, ਇਹ ਜੜ੍ਹਾਂ ਕਰਕੇ ਆਇਆ। ਇਹ ਜਿਤਨਾ ਬਾਹਰ ਰੰਗ ਰੂਪ ਰਸ ਇੰਦਰੀਆਂ ਦਾ ਸਾਰਾ, ਇਹ ਪਰਮਾਤਮਾ ਤੋਂ ਆਇਆ। ਜੋ ਪਰਮਾਤਮਾ ਨਾਲ ਜੁੜ ਗਿਆ, ਮਹਾਂ ਰਸ ਨਾਲ ਜੁੜ ਗਿਆ, ਮਹਾਂ ਆਨੰਦ ਨਾਲ ਜੁੜ ਗਿਆ, ਮਹਾਂਸ਼ਕਤੀ ਨਾਲ ਜੁੜ ਗਿਆ, ਮਹਾਂਪ੍ਰਭਤਾ ਨਾਲ ਜੁੜ ਗਿਆ, ਸਭ ਕੁਝ ਉਸ ਨੂੰ ਮਿਲ ਗਿਆ। ਸਭੇ ਇੱਛਾ ਪੂਰੀਆਂ ਕਦੋਂ, ਜਦ ਪਾਇਆ ਅਗਮ ਅਪਾਰ। ਉਂਝ ਨਹੀਂ, ਸੰਸਾਰ ਦੀ ਸਾਰੀਆਂ ਇੱਛਾ ਕਿਸ ਦੀਆਂ ਪੂਰੀਆਂ ਹੋਈਆਂ? ਇੱਕ ਪੂਰੀ ਆਉਂਦੀ ਹੈ, 10 ਹੋਰ ਜਨਮ ਲੈਂਦੀਆਂ,
ਪਰ ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਜਦ ਕੋਈ ਮਨੁੱਖ ਸੰਤੁਸ਼ਟ ਹੋ ਜਾਂਦਾ, ਅੰਦਰ ਦੀ ਦੁਨੀਆ ਦੀ ਝਲਕ ਵੇਖਦਾ, ਫਿਰ ਉਸਦਾ ਵਿਵਹਾਰ, ਉਸਦੇ ਵਿਚਾਰ, ਉਹਦੀ ਬੋਲਣ ਸ਼ੈਲੀ ਜਗਤ ਨਾਲ ਮੇਲ ਨਹੀਂ ਖਾਂਦੀ। ਜਗਤ ਤੇ ਤ੍ਰਿਸ਼ਨਾ ਦੇ ਜੀ ਰਿਹਾ ਤਾਂ ਫਿਰ ਜਗਤ ਕਹਿ ਦਿੰਦਾ, ਜਾਂ ਤਾਂ ਪਾਗਲ ਹੈ, ਦਿਮਾਗ ਗਲਤ ਹੈ ਇਸਦਾ, ਜਾਂ ਕਿਸੇ ਤੋਂ ਗਲਤ ਪ੍ਰੇਰਿਆ ਗਿਆ, ਗਲਤ ਪ੍ਰੇਰਿਆ ਗਿਆ। ਮੇਰੇ ਕੋਲ ਐਸੇ ਵੀ ਮਾਂ ਬਾਪ ਕਈ ਆਏ ਜਿਨ੍ਹਾਂ ਨੇ ਆਪਣੇ ਬੱਚਿਆਂ ਬਾਰੇ ਦੱਸਿਆ, ਗਿਆਨੀ ਜੀ ਗਲਤ ਪ੍ਰਭਾਵ ਹੇਠ ਆ ਗਏ ਨੇ, ਅਸੀਂ ਸੁੱਤੇ ਪਏ ਹੁੰਦੇ ਹਾਂ, 3 ਵਜੇ ਜਾਗ ਪੈਂਦਾ, ਨਹਾਉਂਦਾ ਧੋਂਦਾ, ਨਾ ਆਪ ਸੌਂਦਾ ਨਾ ਸਾਨੂੰ ਸੌਣ ਦਿੰਦਾ, ਫਿਰ ਉੱਚੀ ਉੱਚੀ ਪਾਠ ਕਰਦਾ, ਸਾਰੇ ਘਰ ਨੂੰ ਵਕਤ ਪਾਉਂਦਾ, ਪਤਾ ਨਹੀਂ ਕਿਹਦੇ ਪ੍ਰਭਾਵ ਹੇਠ ਆ ਗਿਆ। ਭੀੜ ਸਮਝੇਗੀ ਇਹ ਤਾਂ ਭੀੜ ਤੋਂ ਨਿਕਲਿਆ ਜਾ ਰਿਹਾ, ਇਹ ਪਾਗਲ ਹੋ ਗਿਆ, ਇਹ ਤਾਂ ਗਲਤ ਹੋ ਗਿਆ। ਕਰੀਬਨ ਕਰੀਬਨ 99% ਸੰਤਾਂ ਨੂੰ ਪਾਗਲ ਆਖਿਆ ਗਿਆ, ਕਿਉਂਕਿ ਅੰਤਰਮੁਖੀ ਹੋ ਜਾਂਦੇ ਨੇ, ਬਾਹਰੋਂ ਉਹਨਾਂ ਦਾ ਨਾਮ ਮਾਤਰ ਸੰਬੰਧ ਰਹਿ ਜਾਂਦਾ, ਅੰਤਰਮੁਖੀ ਹੋ ਜਾਂਦਾ, ਸੰਤੋਖ ਅੰਦਰ ਲੈ ਜਾਂਦਾ। ਧਰਮ ਦੀ ਦੁਨੀਆ 'ਚ ਵਿਕਾਸ ਅਤੇ ਪ੍ਰਭਤਾ ਦੀ ਦੁਨੀਆ ਦੇ 'ਚ ਵਿਕਾਸ ਇੱਕ ਬਾਹਰ ਵੇਖ ਕੇ ਹੁੰਦਾ ਹੈ, ਇੱਕ ਅੰਦਰ ਵੇਖ ਕੇ ਹੁੰਦਾ ਹੈ। ਦੇਖੋ ਮੈਂ ਅਰਜ਼ ਕਰਾਂ, ਇਸ ਵਾਸਤੇ ਸਿਆਣੇ ਕਹਿੰਦੇ ਨੇ, ਧਨ ਵੇਖਣਾ ਹੋਵੇ ਤਾਂ ਉਹਨਾਂ ਦਾ ਵੇਖੋ ਜੋ ਆਪਣੇ ਤੋਂ ਪਿੱਛੇ ਨੇ। ਤੇਰੇ ਕੋਲ ਰਹਿਣ ਵਾਸਤੇ ਬੜਾ ਸੋਹਣਾ, ਕਿਸੇ ਕੋਲ ਬਹੁਤ ਵੱਡਾ ਮਹਿਲ ਹੈ, ਤੂੰ ਉਹ ਦੇਖਦਾ ਪਿਆ, ਪਰ ਕਿਸੇ ਕੋਲ ਜੋਗੀ ਹੈ ਉਹ ਵੇਖ, ਤਾਂ ਕਿ ਛੋਟੇ ਜਿਹਾ ਮਕਾਨ ਵਿੱਚ ਰਹਿਣ ਦਾ ਦੁੱਖ ਤੇਰਾ ਸਮਾਪਤ ਹੋ ਜਾਏ। ਕਿਸੇ ਦਾ ਧਨ ਵੇਖਣਾ ਤਾਂ ਆਪਣੇ ਤੋਂ ਪਿੱਛੇ ਦਾ ਦੇਖ, ਜੋ ਤੇਰੇ ਪਿੱਛੇ ਖੜ੍ਹੇ ਨੇ। ਧਰਮ ਵੇਖਣਾ ਤਾਂ ਅੱਗੇ ਦਾ ਵੇਖ, ਤੂੰ ਅਜੇ ਤੱਕ ਪੱਕਾ ਸਰੋਤਾ ਵੀ ਨਹੀਂ ਬਣਿਆ, ਅਤੇ ਉੱਤੇ ਅੰਮ੍ਰਿਤਧਾਰੀ ਸਿੰਘ ਬਣ ਕੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੇ ਅੱਗੋਂ ਪੁਕਾਰ ਕਰਦਾ, ਉਹਨੇ ਤਾਂ ਗੁਰੂ ਦਾ ਹੁਕਮ ਮੰਨ ਕੇ ਤਨ ਦੀ ਰਹਿਤ ਰੱਖ ਲਈਏ, ਮਨ ਨੂੰ ਰਹਿਤ ਬਣਾਉਣ ਦਾ ਯਤਨ ਪਿਆ ਕਰਦਾ। ਧਰਮ ਵੇਖਣਾ ਅਤੇ ਉਹਦਾ ਵੇਖ ਜੋ ਤੇਰੇ ਨਾਲੋਂ ਅੱਗੇ ਨੇ, ਧਨ ਵੇਖਣਾ ਅਤੇ ਉਸਦਾ ਵੇਖ ਜੋ ਤੇਰੇ ਨਾਲੋਂ ਪਿੱਛੇ ਨੇ। ਤੇਰੇ ਨਾਲ ਜੋ ਅੱਗੇ ਧਰਮ ਦੇ 'ਚ ਨੇ ਉਹਨਾਂ ਨੂੰ ਵੇਖੇਗਾ, ਤੇਰੀ ਸ਼ਰਧਾ ਵਧੇਗੀ, ਤੇਰੀ ਭਾਵਨਾ ਵਧੇਗੀ। ਧਨ ਦੇ 'ਚ ਤੂੰ ਉਹਨਾਂ ਨੂੰ ਦੇਖੇਗਾ ਜੋ ਤੇਰੇ ਤੋਂ ਪਿੱਛੇ ਨੇ, ਤਾਂ ਤੇਰਾ ਸਬਰ ਸੰਤੋਖ ਵਧੇਗਾ, ਤੂੰ ਸੰਤੁਸ਼ਟ ਹੋਵੇਂਗਾ। ਪਰ ਮਨੁੱਖ ਉਲਟਾ ਕਰਦਾ, ਧਨ ਵੇਖਣਾ ਹੈ, ਆਪਣੇ ਤੋਂ ਅੱਗੇ ਦਾ ਵੇਖਣਾ, ਤਾਂ ਤ੍ਰਿਸ਼ਨਾ ਵੱਧ ਜਾਂਦੀ ਹੈ, ਵੱਧ ਜਾਂਦੀ ਹੈ। ਧਰਮ ਵੇਖਣਾ ਤਾਂ ਆਪਣੇ ਤੋਂ ਪਿੱਛੇ ਦਾ ਵੇਖਣਾ, ਇਹ ਰੋਜ਼ ਅੰਮ੍ਰਿਤ ਵੇਲੇ ਉੱਠਦਾ, ਕਦੀ ਕਦਾਂ ਹੀ ਉੱਠਦਾ। ਤੂੰ ਜਿਹੜਾ ਹੁਣ ਕਦੀ ਕਦਾਂ ਹੀ ਉੱਠਦਾ, ਰਹਿਤ ਬਹਿਤ ਵੀ ਨਹੀਂ, ਗੁਰੂ ਦੀ ਕਲਾਸ 'ਚ ਦਾਖਲਾ ਵੀ ਨਹੀਂ ਲਿਆ, ਜੇ ਪੂਰਾ ਨਿਤਨੇਮ ਵੀ ਨਹੀਂ ਕਰਦਾ, ਸੰਗਤ ਦੇ 'ਚ ਵੀ ਨਹੀਂ ਆਉਂਦਾ, ਇੱਕ ਦਿਨ ਉਸਨੂੰ ਦੇਖਦਿਆਂ ਦੇਖਦਿਆਂ ਮਨ ਫੈਸਲਾ ਕਰ ਲਏਗਾ, ਉਹ ਕਿਹੜਾ ਰੋਜ਼ ਗੁਰਦੁਆਰੇ ਜਾਂਦਾ ਜੋ ਮੈਂ ਜਾਵਾਂ, ਉਹਨੇ ਕਿਹੜਾ ਅੰਮ੍ਰਿਤ ਪਾਨ ਕੀਤਾ ਜੋ ਮੈਂ ਕਰਾਂ, ਉਹ ਕਿਹੜਾ ਅੰਮ੍ਰਿਤ ਵੇਲੇ ਉੱਠਦਾ ਜੋ ਮੈਂ ਉੱਠਾਂ, ਉਹ ਕਿਹੜਾ ਨਿਤਨੇਮ ਪੂਰੇ ਦਾ ਪੂਰਾ ਰੋਜ਼ ਕਰਦਾ ਜੋ ਮੈਂ ਕਰਾਂ। ਇਸ ਦੇ ਨਾਲ ਸ਼ਰਧਾ ਘਟਦੀ ਘਟਦੀ ਘਟ ਜਾਏਗੀ, ਘਟ ਜਾਏਗੀ। ਔਰ ਧਨਵਾਨ ਨੂੰ ਅੱਗੇ ਵੇਖਿਆ, ਸ਼ਕਤੀਸ਼ਾਲੀ ਨੂੰ ਅੱਗੇ ਵੇਖਿਆ, ਰੂਪ ਨੂੰ ਅੱਗੇ ਵੇਖਿਆ, ਤ੍ਰਿਸ਼ਨਾ ਵੱਧਦੀ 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 ਵੱਧ ਜਾਏਗੀ। ਔਰ ਬਾਹਰ ਭਟਕ ਭਟਕ ਕੇ ਆਪਣੇ ਪ੍ਰਾਣ ਗਵਾਏਗਾ, ਇਸ ਤਰ੍ਹਾਂ ਜਿਵੇਂ ਮ੍ਰਿਗ ਤ੍ਰਿਸ਼ਨਾ, ਜਿਵੇਂ ਮ੍ਰਿਗ ਤ੍ਰਿਸ਼ਨਾ। ਜੈਸੇ ਸੰਤੋਖ ਦੇ ਦਰਵਾਜ਼ੇ ਦੇ ਰਾਹੀਂ ਇਹਦਾ ਧਿਆਨ ਅੰਦਰ ਪ੍ਰਵੇਸ਼ ਕਰੇਗਾ, ਤੋਂ ਨਵੀਂ ਦੁਨੀਆ ਦੀ ਝਲਕ ਮਿਲੇਗੀ, ਨਵੇਂ ਤੋਂ ਨਵੇਂ ਅਨੁਭਵ ਪੈਦਾ ਹੋਣਗੇ। ਇਹ ਸੰਸਾਰ ਨਾਲ ਮੇਲ ਨਹੀਂ ਖਾਣਗੇ, ਅਤੇ ਪੁਰਾਣੀ ਦੁਨੀਆ, ਇਹ ਤਾਂ ਸਾਰੇ ਦਾ ਸਾਰਾ ਜਗਤ ਇੱਕੋ ਹੀ ਢੰਗ ਨਾਲ ਜੀ ਰਿਹਾ, ਤ੍ਰਿਸ਼ਨਾ ਦੇ 'ਚ, ਧਨ ਦੀ ਤ੍ਰਿਸ਼ਨਾ, ਰੂਪ ਦੀ ਤ੍ਰਿਸ਼ਨਾ, ਪ੍ਰਭਤਾ ਦੀ ਤ੍ਰਿਸ਼ਨਾ। ਇਹ ਤਾਂ ਪੁਰਾਣਾ ਜਗਤ, ਪਰਮਾਤਮਾ ਕਥਈ ਪੁਰਾਣਾ ਨਹੀਂ ਆਉਂਦਾ। 1 ਸੈਕਿੰਡ ਪਹਿਲੇ ਜੋ ਰਸ ਆਇਆ, 1 ਸੈਕਿੰਡ ਬਾਅਦ ਵਿੱਚ ਹੋਰ ਹੋ ਜਾਂਦਾ, ਹੋਰ ਹੋ ਜਾਂਦਾ, ਹੋਰ ਹੋ ਜਾਂਦਾ। ਸਾਹਿਬ ਮੇਰਾ ਨੀਤ ਨਵਾਂ,
तो जब पल पल विच नवा होंदा है तो अनुभव भी नवा होंदा है। ऐसे मनुख दे बोल बार दे पुराने जगत दे बोलां नाल मेल नहीं खांदे। कह रहा एक सूफी, कहाँ ये दहरे को होना, कहाँ जौके जवां मेरा, कोई दुनिया नई होती, कोई आलम नया होता। कहिंदा किधरे पुराने मनुख, पुराने ख्याल, पुरानी दुनिया, तृष्णा दी दुनिया, किथे मेरा नवा जहान, मेरी नवी दुनिया। किधरे पुराणियां दे जीण वाले ए मनुख, किधरे मैं नवियां खबरां लेके आया, नवी गल लेके आया, नवी दुनिया दा नक्शा लेके आया। कहाँ ये दहरे कोहना, कहाँ जोके जवां मेरा, कोई दुनिया नई होती, कोई आलम नया होता। जब उस नवी दुनिया नू कोई देख लेंदा है, उदी एक तड़प ते होंदी है, इस दुनिया दा नक्शा मैं रखा किसे दे सामने। पर सारियां कोल ते पुराने नक्शे उसे चीज जो है लट्टू होए होए, उन्हों कोई मिलदा नहीं, उन्हों कोई मिलदा नहीं। एक हसरत उस दे अंदर होंदी है। जैसे एक धनवान अपने पड़ोसी तो, पड़ोसी दे धन तो अगे वध गया, उन्हों दिखाना चाहता है, तू हुण पछड़ गया, मैं अगे चला गया, तू हुण प्रभुता दे पछड़े आया, सिर्फ MLA है, मैं चीफ मिनिस्टर बन गया, मैं प्राइम मिनिस्टर बन गया, दिखाना चाहता है। अंदर दी दुनिया दी जद एक कोई झलक मिलती है, वो जने खने नू ते नहीं दिखाना चाहता, उन्हों पता है ते पुराना जगत है, ये सारा पुराना जगत है। कहाँ ये दहरे कहो ना, कहाँ जौके जवां मेरा, कोई दुनिया नहीं होती, कोई आलम नया होता, कोई संत मिले। पर आप सुन के हैरान हो जाओगे, जिस दिन संत संत नू मिलेगा कोई गल ही नहीं होगी, नहीं होगी। जिड़ा अनुभव उस कोल है उहदे कोल भी होई अनुभव। मैं थोड़े दिन पहले कुछ बुजुर्गां कोल सुनी गल, बाबा सुंदर सिंह दी, अली बेग वाले बेदी सन, बाबा अतर सिंह दे समकाली सन, ब्रह्म गैनियां दे च, वह भी उस समय दे सिरमौर ब्रह्म गैनी सन। एक मुस्लिम फकीर भी इसे अवस्था दा सी, वह कदी इना को लाउंदा सी, एक कदी उत्थे चले जांदे सन। जिस बजुर्ग ने कानपुर मैनू यह गल सुनाई, घंटा दो घंटा बाबा सुंदर सिंह उहदे कोल बैठ जांदे सन, कोई गल नहीं, दोवें चुप, कदी मुस्कुराउंदे ने, कदी गंभीर हो जांदे ने, गलबात कुछ भी नहीं। कदी वह फकीर आ जांदा है ते बाबा जी कोल बैठदा, गलबात कुछ भी नहीं। जिहड़े फकीर साईं दे नाल दो चार चेले खलीफे आउंदे सन, ते जिहड़े सेवक बाबा सुंदर सिंह नाल आउंदे सन, हैरान भी वह कुछ बोले, सानू कुछ सुनन नू मिले। बाबा जी कुछ बोलन, कुछ सुनन नू मिले। सुनना सुनाना उस तल ते आउंदा है, एक अज्ञानी है एक ज्ञानी है, सुनना सुनाना होंदा है, एक सरोता है एक वक्ता है, सुनना सुनाना होंदा है। दोवें ही ब्रह्म ज्ञानी ने, कि सुनना सुनाना, किस तरह सुनना सुनाना, दोवें खामोश। कहिंदे ने रोज़ दा मिलना होंदा सी, वो फकीर भी पहुँचया होया। एक दिन उसने बाबा जी नू कहा, आपां ते हुण चले आ, ते साडी विदायगी तुसी कर देना, बस इन्ने बोल बोल, संसार तो विदा तुसी सानू करना। ये रोंदिआं होइआं उस बजुर्ग ने कानपुर दे च मैनू गल सुनाई। कोई गुफ्तगू नहीं आउंदी सी, कोई गुफ्तगू नहीं आउंदी सी। दो अज्ञानियां दे च बड़ी गुफ्तगू आउंदी है, बोलणगे बोलणगे, चुप ही नहीं करन। ये भी मैं अर्ज करा, किधरे किधरे परोपकार वस दया वस हो के एक समझदार ते एक ना समझ दी गुफ्तगू हो सकती है, प्रश्न उत्तर। पर दो समझदारां दी की गुफ्तगू, दो ब्रह्म ज्ञानियां दी की गुफ्तगू, खामोश रह जाणगे, चुप रह जाणगे, ऐसा देखे। तो खैर मुख्तसर मैं अर्ज करा,
ਬਾਹਰ ਦੀ ਸਾਰੀ ਭੱਜ ਦੌੜ ਤ੍ਰਿਸ਼ਨਾ ਅਧੀਨ ਹੈ, ਅੰਦਰ ਦਾ ਪ੍ਰਵੇਸ਼ ਸੰਤੋਖ ਅਧੀਨ ਹੈ, ਸੰਤੁਸ਼ਟੀ 'ਤੇ ਖੜਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਇਸ ਬਾਹਰ ਦੇ ਜਗਤ ਨੂੰ ਮਾਇਆ ਕਹਿੰਦੇ ਨੇ, ਅੰਦਰ ਦੇ ਜਗਤ ਨੂੰ ਪਰਮਾਤਮਾ ਕਹਿੰਦੇ ਨੇ। ਪਰ ਇਹ ਮਾਇਆ ਦਾ ਜਗਤ ਪਰਮਾਤਮਾ ਦੀ ਛਾਇਆ ਹੈ। ਤ੍ਰਿਸ਼ਨਾ ਦੇ ਆਸਰੇ 'ਤੇ ਮਨੁੱਖ ਛਾਇਆ ਦੇ 'ਚ ਭਟਕੇਗਾ ਅਤੇ ਛਾਇਆ ਪਕੜ ਦੇ 'ਚ ਨਹੀਂ ਆਏ। ਮਾਈ ਮਾਇਆ ਛਲ ਤ੍ਰਿਣਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜਕਾ ਜਲ। ਅਤੇ ਹੁਣ ਦਰਖਤ ਦੀ ਛਾਇਆ ਨੂੰ ਬਕਸੇ 'ਚ ਭਰਨਾ ਚਾਹੇ, ਮੁੱਠੀ 'ਚ ਲੈਣਾ ਚਾਹੇ, ਜੇਬ ਦੇ 'ਚ ਪਾਉਣਾ ਚਾਹੇ, ਨਹੀਂ ਹੋਵੇਗੀ। ਸੰਸਾਰ ਦੇ 'ਚ ਕੁਛ ਵੀ ਐਸਾ ਨਹੀਂ ਜਿਹਨੂੰ ਪਕੜ ਕੇ ਅਸੀਂ ਰੱਖ ਲਈਏ। ਸਭ ਕੁਝ ਚਲਾ ਜਾਂਦਾ, ਜੋਬਨ ਜਵਾਨੀ ਤੱਕ ਚਲੀ ਜਾਂਦੀ ਹੈ, ਜੀਵਨ ਤੱਕ ਚਲਾ ਜਾਂਦਾ, ਬਾਕੀ ਕੀ ਰਹੇਗਾ। ਤ੍ਰਿਸ਼ਨਾ ਦੇ ਜਗਤ ਵਿੱਚ ਆਖਰ ਹਾਰ ਹੀ ਹਾਰ ਹੈ, ਸੰਤੁਸ਼ਟੀ ਦੇ ਜਗਤ ਵਿੱਚ ਜਿੱਤ ਹੀ ਜਿੱਤ ਹੈ। ਉਸੇ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਹਾਰ ਨਹੀਂ ਸਭ ਜਿੱਤ ਹੀ ਹੈ ਰੇ, ਏਕਾਏਕ ਹੀ ਨੇ, ਕੋਈ ਹਾਰ ਨਹੀਂ ਜਿੱਤ ਹੀ ਜਿੱਤ ਹੈ। ਸੰਤੋਖ ਦੀ ਦੁਨੀਆਂ ਵਿੱਚ ਕੋਈ ਹਾਰ ਨਹੀਂ, ਜਿੱਤ ਹੀ ਜਿੱਤ ਹੈ। ਇਹ ਬਾਹਰ ਦਾ ਜਗਤ ਮਾਇਆ ਦਾ, ਅੰਦਰ ਦਾ ਜਗਤ ਪਰਮਾਤਮਾ ਦਾ। ਪਰਮਾਤਮਾ ਦੀ ਤਰਫ ਮਨੁੱਖ ਉਦੋਂ ਮੁੜੇਗਾ ਜਦ ਮਾਇਆ ਨੇ ਕਿਧਰੇ ਬਹੁਤ ਗਹਿਰਾ ਆਘਾਤ ਪਹੁੰਚਾਇਆ, ਕਿਧਰੇ ਬਹੁਤ ਗਹਿਰੀ ਚੋਟ ਪਹੁੰਚਾਈ, ਉਂਝ ਮੁਸ਼ਕਿਲ ਹੈ ਇਸ ਬੰਦੇ ਦਾ ਵਾਪਸ ਮੁੜਨਾ। ਸਾਫ਼ ਕਹਿ ਰਹੇ ਨੇ ਡਾਕਟਰ ਮੁਹੰਮਦ ਇਕਬਾਲ, ਕਾਰੇ ਜਹਾਂ ਦਰਾਜ਼ ਹੈ ਮੇਰਾ ਇੰਤਜ਼ਾਰ ਕਰ, ਖੁਦਾ ਮੈਂ ਜਲਦੀ ਨਹੀਂ ਆਉਣ ਵਾਲਾ। ਪ੍ਰਭਤਾ ਦਾ ਸੰਸਾਰ, ਧਨ ਦਾ ਸੰਸਾਰ, ਰੂਪ ਦਾ ਸੰਸਾਰ ਇਤਨਾ ਵੱਡਾ ਹੈ, ਮੈਂ ਉਲਝ ਗਿਆ, ਮੇਰੇ ਕਈ ਕੰਮ ਰਹਿੰਦੇ ਨੇ, ਅਜੇ ਤੂੰ ਮੇਰਾ ਇੰਤਜ਼ਾਰ ਕਰ। ਫਿਰ ਇੱਕ ਹੋਰ ਗਿਲੇ ਭਰੀ ਗੱਲ ਵੀ ਕਰਦਾ, ਦਰਮਿਆਨ ਏ ਕਾਰੇ ਦਰਿਆ, ਤਖਤਾ ਬਦਮ ਕਰਦਾ ਅਮੀ, ਬਾਜ਼ਮੀ ਗੋਇੰਦ ਕੇ ਦਾਮਨ ਤਰਮ ਕੁਨ ਹੁਸ਼ਿਆਰ ਬਾਸ। ਤੂੰ ਮੈਨੂੰ ਤਖਤੇ ਨਾਲ ਬਣ ਕੇ, ਲੱਕੜ ਦੇ ਤਖਤੇ ਨਾਲ ਬਣ ਕੇ ਦਰਿਆ ਦੇ ਸੁੱਟ ਦਿੱਤਾ। ਅਤੇ ਹੁਣ ਉੱਪਰੋਂ ਉੱਚੀ ਉੱਚੀ ਆਖਦਾ ਪਿਆ, ਦੇਖ ਕਿਧਰੇ ਭਿੱਜ ਨਾ ਜਾਈਂ, ਡੁੱਬ ਨਾ ਜਾਈਂ, ਭਿੱਜ ਨਾ ਜਾਈਂ, ਇਹ ਛੱਲਾਂ ਮਾਰਦਾ ਦਰਿਆ ਤੂੰ ਮੈਨੂੰ ਬੰਨ ਕੇ ਸੁੱਟ ਦਿੱਤਾ, ਹੁਣ ਮੈਂ ਕਿਵੇਂ ਬਚਾਵਾਂ ਆਪਣੇ ਆਪ, ਹੁਣ ਮੈਂ ਛਿੱਟਿਆਂ ਤੋਂ ਕਿਵੇਂ ਬਚਾਵਾਂ। ਉੱਥੇ ਉਹ ਫਰਿਆਦ ਕਰਦਾ, ਇਹ ਖੁਦਾਇਆ ਜਿਵੇਂ ਮੈਨੂੰ ਤੋਂ ਸੁੱਟਿਆ, ਇਸੇ ਤਰ੍ਹਾਂ ਹੀ ਚੁੱਕ ਲੈ, ਇਸ ਤਰ੍ਹਾਂ ਹੀ ਕੱਢ ਲੈ, ਮੇਰੀ ਬਿਸਾਤ ਨਹੀਂ ਹੈ, ਮੇਰੀ ਹਿੰਮਤ ਨਹੀਂ ਹੈ। ਸਤਸੰਗ ਕਰਦਿਆਂ ਕਰਦਿਆਂ, ਜਪ ਤਪ ਕਰਦਿਆਂ ਕਰਦਿਆਂ, ਜਿਸ ਦਿਨ ਪ੍ਰਾਣਾਂ ਦੇ ਗਹਿਰੇ ਤੁਲ ਤੋਂ ਅਰਦਾਸ ਨਿਕਲਦੀ ਹੈ, ਹੇ ਪ੍ਰਭੂ, ਧਨ ਦੇ ਜਗਤ ਵਿੱਚ ਮੈਂ ਹਿੰਮਤ ਜੁਟਾਈ, ਕੁਛ ਪ੍ਰਾਪਤ ਕੀਤਾ, ਪ੍ਰਭਤਾ ਦੇ ਜਗਤ ਵਿੱਚ ਮੈਂ ਭੱਜ ਦੌੜ ਕੀਤੀ ਹੈ, ਕੁਛ ਮੈਨੂੰ ਮਿਲਿਆ, ਰੂਪ ਦੇ ਜਗਤ ਵਿੱਚ ਮੈਂ ਬਹੁਤ ਭੱਜ ਦੌੜ ਕੀਤੀ ਹੈ, ਕੁਝ ਰਸ ਮੈਂ ਪ੍ਰਾਪਤ ਕੀਤੇ ਨੇ, ਤੇਰੀ ਦੁਨੀਆ ਵਿੱਚ ਭੱਜ ਦੌੜ ਕਰਕੇ ਮੈਨੂੰ ਕੁਛ ਨਹੀਂ ਮਿਲਿਆ, ਤੂੰ ਰਹਿਮਤ ਕਰ, ਤੂੰ ਬਖਸ਼ਿਸ਼ ਕਰ। ਕਹਿੰਦੇ ਨੇ ਜਿਸ ਦਿਨ ਇਸ ਤਰ੍ਹਾਂ ਦੀ ਅੰਦਰੋਂ ਅਰਦਾਸ ਨਿਕਲਦੀ ਹੈ, ਪ੍ਰਭੂ ਆਪ ਹੀ ਉਸ ਨੂੰ ਚੁੱਕ ਲੈਂਦਾ, ਆਪਣੀ ਬਾਂਹ ਦੇ ਦਿੰਦਾ, ਆਪਣਾ ਸਹਾਰਾ ਦੇ ਦਿੰਦਾ। ਸਿਰਫ ਇਤਨੀ ਗੱਲ ਹੈ ਕਿ ਉਹ ਅਰਦਾਸ ਨਿਕਲੇ ਸਹੀ, ਉਸ ਤਰ੍ਹਾਂ ਦੀ ਭਾਵੁਕਤਾ ਦੇ ਨਾਲ ਉਹ ਗਹਿਰੀ ਅਰਦਾਸ ਨਿਕਲੇ ਸਹੀ। ਤੂੰ ਸਰਵਨ ਕਰੋ, ਇਹ ਮਾਇਆ ਦਾ ਜਗਤ ਅਤੇ ਇਸ ਦੇ 'ਚੋਂ ਨਿਰਲੇਪ ਕਿਵੇਂ ਹੋਣਾ, ਇਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸੰਦੇਸ਼ ਅਤੇ ਉਪਦੇਸ਼। ਇੱਕ ਦਫ਼ਾ ਪਿਆਰ ਨਾਲ ਆਖੋ, ਸਤਨਾਮ। ਸਤਨਾਮ ਵਾਹਿਗੁਰੂ ਸਾਹਿਬ ਜੀ। ਸਲੋਕ ਦਇਆ ਕਰਣੰ ਦੁੱਖ ਹਰਣੰ ਤ੍ਰਿਣੰ ਨਾਮ ਕੀਰਤਨਹ ਦਇਆਲ ਪੁਰਖ ਭਗਵਾਨਹ, ਨਾਨਕ ਲਿਪਤ ਨਾ ਮਾਇਆ। ਇਹ ਜੋ ਮਾਇਆ ਦਾ ਦੁੱਖ ਹੈ, ਦੁੱਖ ਸਾਰੇ ਮਾਇਆ ਤੋਂ ਨੇ, ਸੰਸਾਰ ਤੋਂ ਨੇ, ਸੰਸਾਰ ਮਾਇਆ। ਕਿਸੇ ਵੀ ਦੁੱਖ ਨੂੰ ਤੁਸੀਂ ਸੰਸਾਰ ਨਾਲ ਜੋੜਨਾ, ਨਿਰੰਕਾਰ ਕਰਕੇ ਕੋਈ ਦੁੱਖ ਨਹੀਂ ਹੈ, ਉਹ ਤਾਂ ਆਨੰਦ ਸਰੂਪ। ਜੋ ਕੁਛ ਵੀ ਸੰਸਾਰ ਦੇ 'ਚੋਂ ਮਿਲਿਆ, ਦੁੱਖ ਰੂਪ ਮਿਲਿਆ, ਇਹਦਾ ਅੰਜਾਮ ਦੁੱਖ ਹੋਵੇਗਾ। ਇਸ ਦੁੱਖ ਦੀ ਨਿਵਿਰਤੀ ਕਿਵੇਂ ਹੋਵੇ? ਪ੍ਰਭੂ ਨੇ ਦਇਆ ਕੀਤੀ ਹੈ ਅਤੇ ਦਇਆ ਉਸ ਗਹਿਰੀ ਅਰਦਾਸ 'ਚੋਂ ਨਿਕਲੇਗੀ। ਫਿਰ ਪ੍ਰਭੂ ਦਾ ਜਸ ਗਾਇਨ ਕੀਤਾ, ਕੀਰਤਨ ਕੀਤਾ, ਉਹਦੇ ਗੁਣਾਂ ਦਾ ਉਚਾਰਨ ਕੀਤਾ, ਦੁੱਖਾਂ ਦੀ ਨਿਵਿਰਤੀ ਹੋ ਗਈ, ਮਾਇਆ ਦੇ 'ਚ ਨਿਰਲੇਪ ਹੋ ਗਏ। ਹੁਣ ਮਾਇਆ
ਲਿਪਾਏਮਾਨ ਨਹੀਂ ਹੁੰਦੀ। ਹੁਣ ਮਾਇਆ ਪਕੜਦੀ ਨਹੀਂ, ਮਾਇਆ ਮੈਂ ਜਿਸ ਰੱਖੇ ਉਦਾਸ, ਕਹਿਤ ਕਬੀਰ ਹਾਂ ਤਾਂ ਕੋ ਉਦਾਸ। ਹੁਣ ਮਾਇਆ ਵਿੱਚ ਰਹਿ ਕੇ ਉਦਾਸ ਹੋ ਗਏ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਬਿਲਕੁਲ ਨਿਰਾਸ਼ ਹੋ ਗਿਆ, ਉਦਾਸ ਹੋ ਗਿਆ। ਇਹਨੂੰ ਕਹਿੰਦੇ ਨੇ ਨਿਰਲੇਹ। ਤੋ ਇਸ ਤਰ੍ਹਾਂ ਹੁਣ ਇਹ ਮਾਇਆ ਲਿਪਾਏ ਮਾਨ ਨਹੀਂ ਆਉਂਦੀ, ਦੁੱਖਾਂ ਤੋਂ ਛੁਟਕਾਰਾ ਹੋ ਗਿਆ। ਹਾਂਜੀ। ਪਾਹੇ ਬਲੰਦੜੀ ਬੁਝ ਗਈ, ਰਖੰਦੜੋ ਪ੍ਰਵਿਆਪ। ਲਹਿੰਦੇ ਪੰਜਾਬ ਦੇ ਵਿੱਚ ਅੱਗ ਨੂੰ ਪਾ ਕਹਿੰਦੇ ਨੇ। ਜ਼ਰੂਰ ਕੁਝ ਲਹਿੰਦੇ ਪੰਜਾਬ ਦੇ ਬੈਠੇ ਹੋਣਗੇ, ਸਰਗੋਦੇ ਤੋਂ ਪਰੇ, ਮੁਲਤਾਨ, ਫਰੰਟੀਅਰ, ਮੀਆਂ ਵਾਲੀ, ਡੇਰਾ ਗਾਜ਼ੀ ਖਾਂ, ਜੰਗ ਮਗਿਆਣਾ, ਉੱਥੇ ਅੱਗ ਨੂੰ ਅੱਗ ਨਹੀਂ ਕਹਿੰਦੇ ਸਨ, ਭਾਅ ਕਹਿੰਦੇ ਸਨ। ਇਹ ਜੋ ਭਾਅ ਹੈ, ਇਹ ਜੋ ਤ੍ਰਿਸ਼ਨਾ ਦੀ ਅੱਗ ਹੈ, ਬੁੱਝ ਗਈ। ਪ੍ਰਭੂ ਨੇ ਆਪ ਰੱਖਿਆ ਕੀਤੀ, ਉਹ ਆਪ ਰਖਵਾਲਾ ਹੋਇਆ। ਇਹ ਸਾਰੀ ਦੀ ਸਾਰੀ ਅੱਗ ਸ਼ਾਂਤ ਹੋ ਗਈ, ਇਹ ਸਾਰੀ ਦੀ ਸਾਰੀ ਤ੍ਰਿਸ਼ਨਾ ਸ਼ਾਂਤ ਹੋ ਗਈ। ਹਾਂਜੀ। ਜਿਹਨੂੰ ਪਾਈ ਮੇਦਨੀ ਨਾਨਕ ਸੋ ਪ੍ਰਭਜਾਪ। ਹਾਂ, ਤੇ ਇਹ ਜਗਤ ਜਿਸਨੇ ਬਣਾਇਆ ਹੈ, ਸੰਸਾਰ ਜਿਸਨੇ ਜੋ ਹੈ ਬਣਾਇਆ, ਉਸਦਾ ਜਪਨ ਕਰ, ਉਹਦੀ ਆਰਾਧਨਾ ਕਰ, ਤਾਂ ਕਿ ਮਾਇਆ ਦਾ ਦੁੱਖ ਵਿਆਪਕ ਨਾ ਹੋਵੇ, ਇਸ ਦੁੱਖ ਤੋਂ ਤੇਰਾ ਛੁਟਕਾਰਾ ਹੋਵੇ। ਹਾਂਜੀ। ਪੌੜੀ ਜਾਂ ਪ੍ਰਭ ਹੈ ਦਇਆਲ, ਨਾ ਵਿਆਪਕ ਮਾਇਆ। ਜੈਸੇ ਪ੍ਰਭੂ ਦੀ ਦਇਆ ਬਾਰਿਸ਼ ਦੀ ਤਰ੍ਹਾਂ ਪ੍ਰਾਪਤ ਹੁੰਦੀ ਹੈ, ਫਿਰ ਇਹ ਮਾਇਆ ਨਹੀਂ ਵਿਆਪਦੀ, ਇਹ ਦੁੱਖ ਨਹੀਂ ਵਿਆਪਦੇ। ਮਾਇਆ ਤੋਂ ਮੁਰਾਦ ਦੁੱਖ, ਫਿਰ ਇਹ ਦੁੱਖ ਨਹੀਂ ਵਿਆਪਦੇ। ਹਾਂਜੀ। ਊਟ ਅਗਾ ਗਏ ਨਾਸ, ਹਰ ਇੱਕ ਧਿਆਇਆ। ਫਿਰ ਇਸ ਮਾਇਆ ਕਰਕੇ ਜੋ ਦੁੱਖ ਪਾਪ ਕੀਤੇ, ਮਾਇਆ ਵਸ ਹੋ ਕੇ ਮਨੁੱਖ ਕਰੇਗਾ, ਪਰਮਾਤਮਾ ਵਸ ਹੋ ਕੇ ਤਾਂ ਪਾਪ ਕਰੇਗਾ ਨਹੀਂ। ਪਰਮਾਤਮਾ ਤਾਂ ਮਿਲਦਾ ਹੀ ਪੁੰਨ ਨਾਲ, ਜਾਂ ਮਿਲਦਾ ਹੈ ਤਾਂ ਉਦੋਂ ਪੁੰਨ ਹੀ ਆਉਂਦੇ ਨੇ। ਜਿਸ ਦਿਨ ਪ੍ਰਭੂ ਮਨੁੱਖ ਦੇ ਅੰਦਰ ਪ੍ਰਗਟ ਹੁੰਦਾ, ਫਿਰ ਜੋ ਕੁਛ ਵੀ ਆਉਂਦਾ ਠੀਕ ਹੀ ਆਉਂਦਾ, ਉਸ 'ਤੇ ਹੋਏ ਕਿਛ ਨਾ ਹੀ ਬੁਰਾ ਆਉਂਦਾ ਹੀ ਨਹੀਂ, ਉਸ ਤੋਂ ਕੁਝ ਗਲਤ ਹੁੰਦਾ ਹੀ ਨਹੀਂ, ਉਸ ਤੋਂ ਕੁਝ ਬੁਰਾ ਹੁੰਦਾ ਹੀ ਨਹੀਂ। ਬੁਰਾ ਹੁੰਦਾ ਹੈ ਮਾਇਆ ਵਸ ਹੋ ਕੇ, ਤ੍ਰਿਸ਼ਨਾ ਵਸ ਹੋ ਕੇ। ਇਹ ਤ੍ਰਿਸ਼ਨਾ ਚਾਹੇ ਰੂਪ ਦੀ ਹੈ, ਇਹ ਤ੍ਰਿਸ਼ਨਾ ਚਾਹੇ ਧਨ ਦੀ ਹੈ, ਇਹ ਤ੍ਰਿਸ਼ਨਾ ਚਾਹੇ ਪ੍ਰਭਤਾ ਦੀ ਹੈ। ਇਹ ਤਰ੍ਹਾਂ ਤਰ੍ਹਾਂ ਦੇ ਪਾਪ ਕਰਾਏਗੀ, ਇਸ ਤਰ੍ਹਾਂ ਦੇ ਕਰੋੜਾਂ ਪਾਪ ਨਾਸ ਹੋ ਗਏ ਜਦ ਉਸ ਇੱਕ ਹਰੀ ਦੀ ਸ਼ਰਨ ਵਿੱਚ ਗਏ, ਉਹਦੀ ਆਰਾਧਨਾ ਕੀਤੀ। ਹਾਂਜੀ। ਨਿਰਮਲ ਭਏ ਸਰੀਰ, ਜਾਨ ਧੂਰੀ ਨਾਇਆ। ਭਗਤਾਂ ਦੀ, ਸੰਤਾਂ ਦੀ, ਸਤਸੰਗੀਆਂ ਦੀ ਧੂਰੀ ਦਾ ਇਸ਼ਨਾਨ ਕੀਤਾ, ਮਸਤਕ 'ਤੇ ਲਾਈ, ਬਦਨ 'ਤੇ ਲਾਈ, ਨਿਰਮਲ ਹੋ ਗਏ, ਪਾਵਨ ਹੋ ਗਏ। ਹਾਂਜੀ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਮਨ ਜੈਸੇ ਸੰਤੁਸ਼ਟ ਹੋਇਆ ਹੈ, ਇੰਦਰੀਆਂ ਵੱਲੋਂ ਵੀ ਸੰਤੁਸ਼ਟੀ ਹੋ ਗਈ, ਹੁਣ ਇਹ ਇੰਦਰੀ ਵੀ ਬਾਹਰ ਨਹੀਂ ਜੋ ਹੈ ਭੱਜਦੇ। ਇਸ ਤਰ੍ਹਾਂ ਤਨ ਅਤੇ ਮਨ ਦੇ ਸੰਤੋਖ ਧਾਰਨ ਕਰਕੇ ਸੁਖੀ ਹੋ ਗਏ, ਆਨੰਦਿਤ ਹੋ ਗਏ। ਤਰੇ ਕੁਟੰਬ ਸੰਗ ਲੋਕ ਕੁੱਲ ਸਵਾਇਆ। ਸੰਗੀ ਸਾਥੀਆਂ 'ਤੇ ਵੀ ਪ੍ਰਭਾਵ ਪਿਆ, ਕੁੱਲ 'ਤੇ ਵੀ ਪ੍ਰਭਾਵ ਪਿਆ, ਪਰਿਵਾਰ 'ਤੇ ਵੀ ਪ੍ਰਭਾਵ ਪਿਆ, ਉਹ ਵੀ ਤਰੇ ਨੇ ਅਤੇ ਤਰਨ ਦੇ ਮਾਰਗ 'ਤੇ ਚੱਲ ਪਏ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਰਹਿਮਤ ਕਰਨ, ਬਖਸ਼ਿਸ਼ ਕਰਨ, ਇਹ ਜੋ ਦੁੱਖ ਰੂਪੀ ਜਗਤ ਹੈ, ਇਹਦੀ ਸਾਨੂੰ ਨਿਰਲੇਪਤਾ ਦੇਵੇ। ਰਹਿਣਾ ਤਾਂ ਇੱਥੇ ਪਏਗਾ, ਪਰ ਨਿਰਲੇਪ ਹੋਈਏ, ਲਿਪਾਏ ਮਾਨ ਨਾ ਹੋਈਏ। ਰਹਿਣਾ ਤਾਂ ਕਮਲ ਨੂੰ ਪਾਣੀ 'ਚ ਹੀ ਪਏਗਾ, ਪਾਣੀ 'ਚ ਪੈਦਾ ਹੋਇਆ, ਸੰਸਾਰ ਦੇ ਜੰਮੇ ਹਾਂ, ਵਾਸ਼ਨਾ ਤੋਂ ਜੰਮਿਆ, ਰਹਿਣਾ ਤਾਂ ਸੰਸਾਰ ਦੇ 'ਚ ਪਏਗਾ। ਜੰਮਿਆ ਪਾਣੀ ਤਵੇ ਕਮਲ, ਰਹਿਣਾ ਤਾਂ ਪਾਣੀ 'ਚ ਪਏਗਾ, ਪਰ ਕਮਲ ਡੁੱਬਦਾ ਨਹੀਂ, ਮਨੁੱਖ ਡੁੱਬ ਜਾਂਦਾ। ਬਸ ਇੰਨੀ ਗੱਲ, ਮਨੁੱਖ ਸੰਸਾਰ ਦੇ 'ਚ ਗਰਕ ਹੋ ਜਾਂਦਾ, ਪ੍ਰਭਤਾ 'ਚ ਡੁੱਬ ਜਾਂਦਾ, ਧਨ ਦੇ 'ਚ ਡੁੱਬ ਜਾਂਦਾ, ਰੂਪ ਦੇ 'ਚ ਡੁੱਬ ਜਾਂਦਾ, ਨਿਕਲਣਾ ਕਠਿਨ ਹੋ ਜਾਂਦਾ। ਸਾਰਿਆਂ ਦਾ ਧੰਨਵਾਦ, ਬੁੱਲ ਚੁੱਕ ਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।